आपने अभी तक हमारा चैनल सब्सक्राइब नहीं किया तो अभी सब्सक्राइब करें और बेल आइकॉन को क्लिक करके हमारी लेटेस्ट वीडियोस के बारे में अपडेट जानें। जी अस्सलाम वालेकुम बाबा जी। वालेकुम सलाम जी। जी की नाम है अपना? शौकत अली। शौकत अली। ते वाला साहब दा? खैरदीन। खैरदीन। ते बाबा जी दा? दादा जी दा? नबी बख्श। नबी बख्श, माशाल्लाह। ते उस अगली पीढ़ी को याद है कि नहीं? जी याद है। हाँ जी, अगे नबी बख्श दा फज्जू। हाँ जी, फज्जू। फज्जू, अच्छा जी, फज्जू ते अगे पंजाब। वाह जी वाह, क्या बात है जी। ते केड़ी बरादरी अपनी? क्रेशी बरादरी। क्रेशी बरादरी, माशाल्लाह जी। ते अपना केड़ा पिंड बाबा जी? गंगोर। गंगोर। ते तुसी दस रहे सो पहला मेरी जड़ी पैदाइश है और रुड़की दी है? रुड़की बाजवा। जी हाँ। ते रुड़की बाजवा किन्नी दे रहे तुसी? उत्थे मैं समझो 12-14 साल या 12-14 साल पैदाइश तू बाद? हाँ। ਠੀਕ ਹੋ ਗਿਆ। ਅਤੇ ਰੁੜਕੀ ਪਿੰਡ ਉਦੋਂ ਕਿੱਡਾ ਕੁ ਵੱਡਾ ਸੀ? ਉਦੋਂ ਪਿੰਡ 'ਚ ਬੜਾ ਵੱਡਾ ਸੀ ਉਦੋਂ ਵੀ, ਤਾਂ ਹੁਣ ਸਗੋਂ ਹੀ ਵੱਡਾ। ਹੁਣ ਤਾਂ ਬੜਾ ਮਾਸ਼ਾਅੱਲਾ ਕਸਬੇ ਦੀ ਸ਼ਕਲ ਤਿਆਰ ਕਰ ਗਿਆ। ਬਾਹਰ ਆ ਗਏ ਨੇ ਲੋਕ ਕਿਉਂਕਿ ਅੱਗੋਂ ਦੁਨੀਆਂ ਵੱਧ ਗਈ। ਹਾਂ ਬਿਲਕੁਲ ਸਰ, ਬਾਹਰ ਆ ਗਏ ਨੇ। ਹਾਂਜੀ ਬਾਤ ਹੈ। ਅਤੇ ਉਦੋਂ ਰੁੜਕੀ ਬਾਜਵਾ ਪਿੰਡ ਦੇ ਵਿੱਚ ਕਿਹੜੀਆਂ ਕਿਹੜੀਆਂ ਕੌਮਾਂ ਵਾਸ ਸਨ ਉੱਥੇ? ਉੱਥੇ ਮੈਂ 47 ਤੋਂ ਪਹਿਲਾਂ ਦੀ ਗੱਲ ਕਰਨਾ ਜੀ, ਕਿ ਖੱਤਰੀ ਸਰ ਹਿੰਦੂ ਜੀ ਵਾਹਵਾ ਸਨ ਘਰ 5-7-10। ਠੀਕ। ਅਤੇ ਉਸਦੇ ਵਿੱਚ ਜੱਟ ਬਰਾਦਰੀ। ਜੱਟ ਬਰਾਦਰੀ ਜੀ ਹਾਂ। ਘੁਬਿਆਰ ਬਰਾਦਰੀ ਜੀ। ਹੋਰ ਰਾਈਆਂ ਦੇ ਘਰ ਸੀ ਬਾਹਰ, ਜੱਟ ਬਰਾਦਰੀ ਜ਼ਿਆਦਾ ਸੀ ਅਤੇ ਘੁਬਿਆਰ ਬਰਾਦਰੀ ਵੀ ਵਾਹਵਾ ਸੀ 10-12 ਘਰ ਜੀ। ਠੀਕ ਹੋ ਗਿਆ। ਅਤੇ ਸਰਦਾਰਾਂ ਦੇ ਘਰ ਵੀ ਆ ਸਨ ਉੱਥੇ ਕੋਈ? ਨਹੀਂ, ਹਿੰਦੂਆਂ ਦੇ ਘਰ ਸਨ, ਸਰਦਾਰਾਂ ਦਾ ਘਰ ਕੋਈ ਨਹੀਂ। ਹਾਂ, ਇਹੋ ਹੀ ਸਨ ਖੱਤਰੀ ਸਨ ਅਤੇ ਬੜੇ ਵੱਡੇ ਖੱਤਰੀ ਸਨ। ਬਾਬਾ ਜੀ ਕਿੰਨੀ ਕੁ ਜ਼ਮੀਨ ਸੀ ਉਸ ਪਿੰਡ ਦੀ ਰੁੜਕੀ ਬਾਜਵਾ ਦੀ? ਯਾਰ ਇਹ ਪਤਾ ਨਹੀਂ ਹੁਣ ਮੈਨੂੰ, ਇਹ ਅੰਦਾਜ਼ਨ ਬਾਬਾ ਜ਼ਮੀਨ ਸੀ? ਆਹੋ ਜ਼ਮੀਨ ਤਾਂ ਚੌਕੀ ਸੀ ਉਹਦੇ, ਅਤੇ ਚੁਦਰਾ ਬੜੀ ਸੀ ਉੱਥੋਂ। ਅੱਛਾ ਜੀ, ਉਸ ਜ਼ਮਾਨੇ ਜ਼ੈਲਦਾਰੀ ਅਤੇ ਚਪੈਸ਼। ਵਾਹ ਜੀ ਵਾਹ। ਲੰਬੜਦਾਰ ਕਿੰਨੇ ਸਨ ਪਿੰਡ ਦੇ? ਲੰਬੜਦਾਰ ਸਨ ਮੇਰੇ ਖਿਆਲ 'ਚ ਇੱਕੋ ਹੀ ਲੰਬੜਦਾਰ ਸੀ। ਕੀ ਨਾਂ ਸੀ ਉਹਨਾਂ ਦਾ? ਉਹਦਾ ਨਾਂ ਸੀ ਜ਼ਹੂਰ। ਜ਼ਹੂਰ। ਜ਼ਹੂਰ ਮੁਸਲਮਾਨ ਸੀ? ਆਹੋ ਮੁਸਲਮਾਨ ਸੀ। ਕਿੰਨੀ ਕਿੰਨੀ ਕੁ ਜ਼ਮੀਨ ਸੀ ਉਹਦੀ ਜ਼ਹੂਰ ਦੀ? ਜ਼ਮੀਨ ਪਤਾ ਨਹੀਂ, ਉਹ ਜੋ ਖਾਨਦਾਨ ਬੜਾ ਚੰਗਾ ਸੀ ਉਹ ਬੈਠਾ ਸੀ 14 ਆਦਮੀ ਸਰ। ਵਾਹ ਜੀ ਵਾਹ। ਦੂਸਰੀ ਗੱਲ ਇਹ ਕਿ ਜ਼ੈਲਦਾਰੀ ਸਪੈਸਕੋ ਸੀ, ਉਹ ਬਾਬਾ ਨਜ਼ਰ ਬੰਦ ਉਹ ਸਪੈਸਕੋ ਸੀ, ਗੁਲਾਮ ਹੈਦਰ ਜਿਹੜਾ ਸੀ ਨਾ ਉਹ ਜ਼ੈਲਦਾਰ ਸੀ। ਵਾਹ ਜੀ ਵਾਹ, ਕਿਆ ਬਾਤ ਹੈ। ਅਤੇ ਕਿਹੜੀ ਬਰਾਦਰੀ ਸੀ ਨਾ ਜ਼ਹੂਰ ਸਾਹਿਬ ਦੀ? ਚੌਧਰੀ ਜ਼ਹੂਰ ਜਿਹੜੇ ਸਨ? ਜੱਟ ਬਾਜਵੇ। ਅੱਛਾ, ਜੱਟ ਬਾਜਵੇ ਸਰ। ਸਰ ਜੱਟ ਬਾਜਵੇ। ਅਤੇ ਇਹਨਾਂ ਦਾ ਕੈਸਾ ਸਲੂਕ ਸੀ ਪਿੰਡ ਦੇ ਲੋਕਾਂ ਦੇ ਨਾਲ, ਦੂਸਰਿਆਂ ਜਿਹੜੇ ਹਿੰਦੂ ਵੀ ਉੱਥੇ ਰਹਿੰਦੇ ਸਨ ਜਾਂ ਜਿਹੜੇ ਹੋਰ ਕੌਮਾਂ ਸਨ? ਸਲੂਕ ਤਾਂ ਚੰਗਾ ਸੀ ਜੀ, ਬਾਹਰ ਵਾਲੇ ਪਾਰਟੀਆਂ ਜਦੋਂ ਮੰਨ ਜਾਣ ਨਾ, ਜਿਹੜਾ ਮੈਂ ਵੇਖਿਆ ਅਤੇ ਜਿਹੜੀ ਸਪੈਸਪੋਸ਼ੀ ਪਾਰਟੀ ਸੀ ਉਹ ਜ਼ਿਆਦਾਤਰ ਦੀ ਪਾਰਟੀ ਦੇ ਮੁਖਾਲਫ ਸੀ, ਮਤਲਬ ਸਲੂਕ ਨਹੀਂ ਸੀ ਸਲੂਕ ਇੱਡਾ ਨਹੀਂ ਸੀ ਹੈ ਨਾ, ਇੱਕ ਦੂਜੇ ਦੇ ਮੁਖਾਲਫ ਸਪੈਸਪੋਸ਼ ਸੀ, ਉਹਦੀ ਵੀ ਜਿਹੜਾ ਸੀ ਉਹਦਾ ਵੀ ਡੇਰਾ ਚੱਲਦਾ ਸੀ। ਆਏ ਗਏ ਰੂ ਅੰਨ ਪਾਣੀ ਟੁੱਕਰ ਪਾਣੀ ਚਾਹ ਮੁਕਾਬਲੇ ਸਰ ਪੂਰੇ ਚਧਰਾ ਦੇ ਉੱਤੇ ਪੂਰੇ ਪੂਰੀ ਚਧਰਾ ਉਹ ਸਾਰੇ ਜਟਲਾਨ ਦੇ ਵਿੱਚ ਉਹਦਾ ਮੰਨਿਆ ਪਿੰਡ ਸੀ ਜੀ ਜੀ। ਰੁਕੀ ਬਾਜਵਾ ਅਤੇ ਮੰਦਰ ਹੈ ਸੀ ਉੱਥੇ ਕੋਈ ਭਲਾ? ਨਹੀਂ, ਆਹੋ ਹੈ ਸੀ ਗੁਰਦੁਆਰਾ। ਗੁਰਦੁਆਰਾ ਤਾਂ ਹੁੰਦਾ ਨਾ ਸਰਦਾਰਾਂ ਸਿੱਖਾਂ ਦਾ? ਸਰਦਾਰਾਂ ਸਿੱਖਾਂ ਦਾ ਤਾਂ ਮੰਦਰ ਸੀ, ਅਸੀਂ ਗੁਰਦੁਆਰਾ ਹੀ ਉਹਨੂੰ ਆਉਂਦੇ ਸਾਂ ਜੀ। ਠੀਕ ਹੋ ਗਿਆ। ਪਿੰਡੂ ਕਿਹੜੀ ਸਾਈਡ 'ਤੇ ਸੀ ਉਹ? ਉਹ ਪਿੰਡ ਦੇ ਵਿੱਚ ਹੀ ਸੀ। ਅੱਛਾ, ਪਿੰਡ ਦੇ ਸੈਂਟਰ ਰੁੜਕੀ ਬਾਜਵਾ ਪਿੰਡ ਦੇ ਸੈਂਟਰ ਵਿੱਚ। ਅਤੇ ਸਕੂਲ ਹੈ ਸੀ ਉੱਥੋਂ ਉਦੋਂ? ਸਕੂਲ ਹੈ ਸੀ, ਪ੍ਰਾਇਮਰੀ ਸਕੂਲ ਸੀ। ਕਿੰਨਵੀਂ ਤੱਕ ਸੀ? ਪ੍ਰਾਇਮਰੀ 4 ਜਮਾਤਾਂ ਜੀ। ਉਦੋਂ 4 ਜਮਾਤਾਂ ਤੱਕ ਹੁੰਦਾ ਸੀ ਪ੍ਰਾਇਮਰੀ, ਉਦੋਂ 5-4 ਜਮਾਤਾਂ। ਬਾਬੇ ਸਕੂਲ ਗਏ ਤੁਸੀਂ? ਉਹ ਸਕੂਲ 'ਚ ਮੈਂ ਪੜ੍ਹਿਆ ਗਏ ਜੀ। ਵਾਹ ਜੀ ਵਾਹ। ਕੀ ਨਾਂ ਸੀ ਸਕੂਲ ਦਾ? ਰੁਕੀ ਰੁਕੀ ਪ੍ਰਾਇਮਰੀ ਸਕੂਲ, ਗੌਰਮੈਂਟ ਪ੍ਰਾਇਮਰੀ ਸਕੂਲ ਰੁੜਕੀ। ਰੁਕੀ ਪ੍ਰਾਇਮਰੀ ਸਕੂਲ। ਉੱਥੇ ਸਾਰੇ ਆਉਂਦੇ ਸਨ ਬੱਚੇ ਉਹਨਾਂ ਹਿੰਦੂਆਂ ਦੇ ਵੀ ਪੜ੍ਹਨ? ਉੱਥੇ ਇਕੱਠੇ ਹੀ ਪੜ੍ਹਦੇ ਸੋ? ਆਹੋ ਇਕੱਠੇ ਹੀ ਪੜ੍ਹਦੇ।
47 ਤੋਂ ਪਹਿਲਾਂ ਦੀ ਗੱਲ ਮੈਂ ਕਰਾਂ। ਹਾਂਜੀ ਹਾਂਜੀ 47 ਤੋਂ ਪਹਿਲਾਂ ਦੀ ਮੈਂ ਤੁਹਾਨੂੰ ਪੁੱਛ ਰਿਹਾ। ਤੇ ਮਾਸਟਰ ਕਿਹੜੇ ਕਿਹੜੇ ਸਨ ਉਦੋਂ? ਮਾਸਟਰ ਉਦੋਂ ਇੱਕ ਅਲੀ ਅਹਿਮਦ ਸੀ ਬਾਜੜਿਆਂ ਦਾ। ਅਲੀ ਅਹਿਮਦ ਬਾਜੜਾ, ਬਾਜੜਾ ਕਿਹੜੀ ਪਿੰਡ? ਜਿਹੜਾ ਨਾ ਇਹ ਬਾਜੜੇ ਇਹ ਜਿਹੜੇ ਨੇ ਇਹਦੇ ਬਾਰੇ ਮਲਕ ਫੈਜ਼ਵਾਲ ਜੀ। ਠੀਕ ਹੋ ਗਿਆ। ਫਿਰ ਜੋਸਾਂ ਦਾ ਸੀ ਇੱਕ ਰਮਜ਼ਾਨ, ਜੋਸਨ ਜੱਟਾਂ ਦਾ, ਜੋਸਨ ਜੱਟਾਂ ਦਾ ਰਮਜ਼ਾਨ ਜੀ। ਅੱਛਾ ਜੀ। ਅਤੇ ਇੱਕ ਮਾਸਟਰ ਉਮਰਾਈ ਦਾ ਸੀ, ਉਮਰਾਈ ਇੱਥੇ ਉਮਰਾਂ ਵਾਲੀ ਬਾਰਡਰ ਦੇ ਪਿੰਡ ਜਿਹੜਾ ਜੀ ਬਿਲਕੁਲ। ਅਤੇ ਉੱਥੋਂ ਦਾ ਸੀ ਇਹ ਤਿੰਨ ਚਾਰ ਮਾਸਟਰ ਸਰ ਜੀ। ਠੀਕ ਹੋ ਗਿਆ। ਉੱਥੇ ਮਾਸਟਰ ਦਾ ਬਹੁਤ ਵਧੀਆ ਬਾਬਾ ਜੀ, ਮਾਸ਼ਾਅੱਲਾ ਤੁਹਾਨੂੰ ਨਾਂ ਅੱਜ ਵੀ ਯਾਦ ਨੇ। ਅੱਛਾ, ਰੁੜਕੀ ਬਾਜਵੇ ਦੇ ਜਿਹੜੇ ਆਲੇ ਦੁਆਲੇ ਲੈਂਦੇ ਚੜ੍ਹਦੇ ਦੱਖਣ ਪਹਾੜ ਪਿੰਡ, ਉਹਨਾਂ ਦੇ ਨਾਂ ਲਵੋ ਸਰ ਕੀ ਨੇ? ਉਹ ਜਿਹੜਾ ਲੈਂਦੇ ਪਿੰਡ ਹੈ ਜੀ, ਹਿੰਗਨ ਹਿੰਗਨ ਅਤੇ ਚੱਕਸ਼ਪੂਰ। ਚੱਕਸ਼ਪੂਰ ਜੀ। ਪਹਾੜ ਦੱਖਣ ਪਾਸੇ ਭਖੜੇ ਵਾਲੀ, ਭਖੜੇ ਵਾਲੀ ਦੋ ਭਖੜੇ ਵਾਲੀ ਪਿੰਡ ਸਰ ਜੀ। ਅਤੇ ਚੜ੍ਹਦੇ ਪਾਸੇ ਸੈਦਾ, ਸੈਦਾ ਵਾਲੀ ਅਤੇ ਬੋਡੀ ਅਤੇ ਢੋਣੇ। ਬੋਦੀ ਅਤੇ ਢੋਣੇ, ਬੋਡੀ ਹਾਂਜੀ ਹਾਂਜੀ ਅਤੇ ਢੋਣੇ। ਹਾਂ ਪਹਿਲਾਂ ਇਹਨੂੰ ਰਹਿਣ ਦਿਓ। ਬੋਡੀ ਹੈ ਜੀ ਚੜ੍ਹਦੇ ਪਾਸੇ ਅਤੇ ਸੈਦੇ ਵਾਲੇ। ਇਹ ਜਿਹੜੇ ਪਿੰਡ ਤੁਸੀਂ ਦੱਸ ਰਹੇ ਹੋ ਉਦੋਂ ਵੀ ਹੈ ਸਰ, ਮੌਜੂਦ ਸਨ ਇਹਨਾਂ ਦੇ ਨਾਂ? ਉਦੋਂ ਪੁਰਾਣੇ ਪਿੰਡ ਨੇ, ਪੁਰਾਣੇ ਪਿੰਡ ਹਿੰਗਣ ਪਿੰਡ ਵੀ ਜਿਹੜਾ ਸੀ ਨਾ ਜੱਟਾਂ ਦਾ ਸੀ ਪਿੰਡ, ਜੱਟਾਂ ਦਾ ਸੀ ਐਂਜੀ ਬਾਤ ਦੇ। ਅਤੇ ਤੁਸੀਂ ਉਸ ਪਿੰਡ ਦੇ ਵਿੱਚ 12 ਸਾਲ ਰਹੇ ਫਿਰ? ਹਾਂ ਮੈਂ 12-14 ਸਾਲ ਰਿਹਾ, 15 ਸਾਲ। ਉਸ ਤੋਂ ਬਾਅਦ ਫਿਰ ਤੁਸੀਂ ਕਿੱਧਰ ਚਲੇ ਗਏ? ਅਸੀਂ ਉਸ ਤੋਂ ਬਾਅਦ ਉੱਥੇ ਗੰਗੋਰ 47 ਚਲੇ ਗਏ। 1947 ਵਿੱਚ ਤੁਸੀਂ ਗੰਗੋਰ ਚਲੇ ਗਏ? ਮੇਰਾ ਮਾਂ ਪਿਓ ਜੀ ਤੁਰ ਗਿਆ, ਉੱਥੇ ਜ਼ਮੀਨ ਸੀ ਕੁਝ ਮਰੂਸ ਜੀ, ਉਹ ਜਾ ਕੇ ਫਿਰ ਕਬਜ਼ਾ ਕੀਤਾ ਜੀ। ਅਤੇ ਉਸ ਤੋਂ ਬਾਅਦ ਫਿਰ ਮਕਾਨ ਸ਼ਕਾਨ ਵੀ ਸਾਨੂੰ ਉੱਥੇ ਮਿਲ ਗਿਆ ਜੀ, ਹੈ ਜੀ। ਅਤੇ ਫਿਰ ਉਹ ਬਾਈ ਜੋਤੀ ਕਰਦੇ ਰਹੇ। ਅੱਛਾ, ਗੰਗੋਹਰ ਪਿੰਡ ਜਿਹੜਾ ਸੀ ਉਦੋਂ ਕਿੰਨੇ ਘਰ ਸਨ ਉੱਥੇ ਸਿੱਖਾਂ ਦੇ? ਟੋਟਲ ਟੋਟਲ ਤਾਂ ਨਹੀਂ ਪਤਾ, ਬਾਹਰ ਵੱਲ ਕਿਸਮ ਦਾ ਸਾਰਾ ਹੀ ਪਿੰਡ ਸਿੱਖਾਂ ਦਾ। ਅੱਛਾ ਜੀ। ਜੱਟਾਂ ਦਾ, ਬਾਜਵਿਆਂ ਦਾ। ਅੱਛਾ, ਬਾਜਵਿਆਂ ਦਾ ਪਿੰਡ ਸੀ? ਬਾਜਵਿਆਂ ਦਾ ਪਿੰਡ ਸੀ। ਜਦੋਂ ਤੁਸੀਂ ਉੱਥੇ ਗਏ ਹੋ 47 ਦੇ ਵਿੱਚ, ਉਹ ਉਦੋਂ ਉੱਥੇ ਮੌਜੂਦ ਸਨ? ਨਹੀਂ, ਇੱਕ ਅੱਧਾ ਘਰ ਇੱਕ ਖਜਾਨ ਸੀ ਸਿੱਖ, ਉਹ ਮੌਜੂਦ ਸੀ। ਖਜ਼ਾਨ ਸਿੰਘ? ਹਾਂ ਖਜਾਨ ਸਿੰਘ ਜੀ, ਉਹ ਮੌਜੂਦ ਸੀ। ਜਦੋਂ ਤੁਸੀਂ ਉੱਥੇ ਗਏ ਉਹ ਮੌਜੂਦ ਸੀ? ਉਹ ਮੌਜੂਦ ਸੀ। ਉਹ ਕਿੰਨੇ ਸਨ ਉਦੋਂ? ਉਹ ਵਾਹਵਾ ਸੀ ਉਮਰ ਦਾ ਕਿ ਜੀ ਜੀ, ਏਡਾ ਵੱਡਾ ਨਹੀਂ ਹੈ, ਕੁਝ ਕਾਲੀ ਦਾੜੀ ਸੀ ਅਤੇ ਉਹ ਏਡਾ ਵੱਡਾ ਨਹੀਂ ਸੀ ਉਮਰ ਦਾ। ਅਤੇ ਦੂਸਰੇ ਜਿਹੜੇ ਸਰਦਾਰ ਸਨ, ਹੋਰ ਕਿਸੇ ਦਾ ਨਾਂ ਤੁਹਾਨੂੰ ਯਾਦ ਹੈ ਉੱਥੇ? ਹੋਰ ਇੱਕ ਯਾਦ ਤਾਂ ਹੈ, ਉਹ ਤੁਰ ਕੇ ਤੁਰ ਤੁਰ ਗਏ ਹਨ, ਸੁੰਦਰ ਸਿੰਘ ਸੀ ਉਹਦੇ ਨਾਂ। ਸੁੰਦਰ ਸਿੰਘ? ਹਾਂ। ਅੱਛਾ, ਤੁਹਾਡਾ ਇਹ ਹਮ ਉਮਰ ਸੀ ਹੈ? ਨਹੀਂ, ਉਹ ਮੇਰੇ ਤੋਂ ਵੱਡਾ ਸੀ ਜੀ। ਵੱਡੇ ਸਨ ਤੁਹਾਡੇ ਤੋਂ? ਜ਼ਰੂਰ ਵੱਡੇ ਸਨ। ਕੇ ਫਿਰ ਬਾਬਰਾਂ ਦੇ ਘਰ ਉੱਥੇ ਆਏ ਸਨ ਦੋ ਚਾਰ ਜੀ। ਬਾਬਰਾਂ ਦੇ ਨਾਂ ਯਾਦ ਨਹੀਂ ਉਹਨਾਂ ਦੇ? ਨਹੀਂ, ਇੱਕ ਅੱਧਾ ਹੋ ਗਿਆ, ਇੱਕ ਦਿਨ ਸੱਤ ਸੀ ਜੀ, ਸੱਤ ਜੀ ਜੀ, ਬਸ ਉਹਨਾਂ ਦੇ ਨਹੀਂ ਯਾਦ। ਬਾਹਰ ਉਹ ਸਾਡੇ ਆਉਂਦਿਆਂ ਨੂੰ, ਜਾਂਦੇ ਆਉਂਦਿਆਂ ਨੂੰ ਤੁਰ ਗਏ ਸਨ। ਜਿਹੜੇ ਖਜ਼ਾਨ ਬਾਬਾ, ਜਿਹੜੇ ਖਜ਼ਾਨ ਸਿੰਘ ਸਨ, ਇਹ ਉੱਥੇ ਰਹੇ ਤੁਹਾਡੇ ਕੋਲ ਹੀ? ਨਹੀਂ, ਉਹ ਜਿਹੜਾ ਸੀ ਨਾ ਪਿਆਰਾ ਪਿਆਰਾ ਸਿੰਘ, ਪਿਆਰਾ ਸਿੰਘ ਉਹ ਰਿਹਾ ਹੈ, ਇੱਕ ਤੇਜ਼ ਕੌਰ ਸੀ। ਕਿਆ ਬਾਤ! ਉਹ ਰਹੀ, ਬੜੀ ਜਵਾਨ ਸੀ ਅਤੇ ਉਹ ਮੇਰੇ ਤਾਏ ਨੇ ਰਿਸ਼ਤਾ ਕਰਾਇਆ ਸੀ। ਵਾਹ ਜੀ ਵਾਹ! ਕੀ ਨਾਮ ਤੁਹਾਡੇ ਤਾਏ ਦਾ? ਤਾਏ ਉਮਰਦੀਨ ਸੀ। ਉਮਰਦੀਨ? ਅੱਛਾ, ਉਹਦਾ ਰਿਸ਼ਤਾ ਰਿਸ਼ਤਾ ਕਰਵਾਇਆ ਸੀ। ਅਤੇ ਦੂਸਰੀ ਗੱਲ ਇਹ ਕਿ ਉਹ ਸੁੰਦਰ ਸਿੰਘ ਦੇ ਘਰੋਂ ਸੀ। ਸੁੰਦਰ ਸਿੰਘ ਦੇ ਘਰੋਂ ਸਰ ਤੁਹਾਡੇ ਤਾਏ ਨੇ ਜਿਹੜਾ ਰਿਸ਼ਤਾ ਕਰਾਇਆ? ਹਾਂ। ਅੱਛਾ, ਉਹ ਸੁੰਦਰ ਸਿੰਘ ਦੇ ਘਰੋਂ ਸੀ ਅਤੇ ਉਹਦਾ ਦਿਓਰ ਜਿਹੜਾ ਸੀ ਖਜ਼ਾਨ ਸੀ। ਖਜ਼ਾਨ ਇੱਕ ਉਰਲੇ ਪਾਸੇ ਪਿਆਰਾ ਸੀ, ਉਹ ਵੀ ਮੈਂ ਵੇਖਿਆ। ਵਾਹ ਜੀ ਵਾਹ! ਇਹ 47 ਦੇ ਵਿੱਚ ਜੀ। ਠੀਕ ਹੋ ਗਿਆ। 47 ਕਿਉਂ ਗਏ? ਕੁਝ ਲੋਕ ਉਹ ਜੱਟ ਤੁਰ ਗਏ ਸਨ, ਕੁਝ ਰਹਿ ਗਏ ਸਨ ਇੱਕ ਦੋ ਘਰ, ਅਤੇ ਫਿਰ ਉਹਨਾਂ ਨੇ ਗੌਰਮੈਂਟ ਨੇ ਉਹਨਾਂ ਨੂੰ ਫਿਰ ਉਹ ਤੇਜ਼ ਕੌਰ ਵੀ ਚਲੀ ਗਈ, ਉਹ ਖਜ਼ਾਨ ਵੀ ਚਲਾ ਗਿਆ ਅਤੇ ਪਿਆਰਾ ਵੀ ਚਲਾ ਗਿਆ। ਪਿਆਰਾ ਵੀ ਚਲਾ ਗਿਆ ਅਤੇ ਖਜ਼ਾਨ ਵੀ ਚਲੇ ਗਏ? ਸਾਰੇ ਚਲੇ ਗਏ, ਉਹ ਤੇਜ਼ ਕੌਰ ਵੀ ਚਲੇ ਗਏ। ਅਤੇ ਜਦੋਂ ਤੁਸੀਂ ਉੱਥੇ ਗਏ, ਉੱਥੇ ਲੰਬੜਦਾਰ ਕੌਣ ਸੀ? ਉੱਥੇ ਲੰਬੜਦਾਰ ਇੱਕ ਬੜਾ ਵੱਡਾ ਜੱਟ ਹੋਇਆ, ਉਹਦੇ ਨਾਂ ਕਿਆ ਸੀ, ਨਾਂ ਉਹਦਾ ਹੁੰਦਾ ਸੀ ਉਹ ਬਾਬੇ ਦਾ
ਲੰਬਰਦਾਰੀਆਂ ਵੀ ਦੋ ਹੀ ਸਨ ਉੱਥੇ ਦੂਸਰੇ ਕੋਲ ਦੋ ਲੰਬਰੀਆਂ ਦੋ ਲੰਬਰਦਾਰੀਆਂ ਸਨ ਇੱਕ ਦੱਖਣ ਚੜ੍ਹਦੇ ਪਾਸੇ ਹੀ ਅਤੇ ਇੱਕ ਕਿੰਨੇ ਖੂਹ ਸਨ ਪਿੰਡ ਦੇ ਖੂਹ ਮੇਰੇ ਖਿਆਲ 'ਚ ਮੈਂ ਦੱਸਦਾ ਵਾਂ ਜੀ ਜੀ ਇੱਕ ਦੋ ਤਿੰਨ ਤਿੰਨ ਚਾਰ ਪੰਜ ਹਾਂ ਪੰਜ ਛੇ ਅਤੇ ਕਿੰਨਾ ਕਿੰਨਾ ਦੇ ਨਾਂ ਤੋਂ ਬੋਲਦੇ ਸਨ ਇਹ ਖੂਹ ਉਹ ਹੁਣ ਮੈਨੂੰ ਯਾਦ ਨਹੀਂ ਹੈ ਚਲੋ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਆਸ਼ਾ ਹੀ ਹੋ ਗਿਆ ਇਸ ਗੱਲ ਨੂੰ ਹੋ ਸਕਦਾ ਗੱਲਾਂ ਗੱਲਾਂ ਯਾਦ ਆਈ ਜਾਏ ਤੁਹਾਨੂੰ ਕੋਈ ਇੰਨਾ ਯਾਦ ਨਹੀਂ ਹੈ ਬਾਹਰ ਹੈ ਵੀ ਸਿੱਖਾਂ ਦੇ ਸਾਨੂੰ ਖੂਹ ਬਾਹਰ ਵਾਲੇ ਵੀ ਯਾਦ ਨਹੀਂ ਸਿੱਖਾਂ ਦੇ ਨਾਂ ਨਹੀਂ ਯਾਦ ਉੱਥੇ ਗੁਰਦੁਆਰੇ ਕਿੰਨੇ ਸਨ ਗੁਰਦੁਆਰਾ ਇੱਕੋ ਹੀ ਸੀ ਜਿੱਥੇ ਜਾ ਕੇ ਉਹ ਸਾਡਾ ਸੀ ਦਾਇਰਾ ਜੀ ਉਹ ਅਸੀਂ ਉੱਥੇ ਜਾ ਕੇ ਜੋ ਕਬਜ਼ਾ ਕੀਤਾ ਉਹ ਇੱਟਾਂ ਲੋਕ ਲੈ ਗਏ ਗੁਰਦੁਆਰੇ ਦੀਆਂ ਇੱਟਾਂ ਲੋਕ ਲੈ ਗਏ ਉੱਥੇ ਫਿਰ ਉਹ ਸਾਡੀ ਕੋਲ ਕਾਗਜ਼ ਕੁਗਜ਼ ਹੈ ਸਰ ਗੁਰਦੁਆਰੇ ਦੇ ਜੀ ਠੀਕ ਉਸਦੇ ਬਾਅਦ ਫਿਰ ਉਹ ਇੱਟਾਂ ਲੈ ਕੇ ਲੋਕ ਅਸਾਂ ਉੱਥੇ ਕਬਜ਼ਾ ਕਰ ਲਿਆ ਅੱਧਾ ਇੱਦਾਂ ਵੀ ਉੱਥੇ ਉਦੋਂ ਕੋਈ ਮੇਲਾ ਹੁੰਦਾ ਸੀ ਪਿੰਡ ਦੇ ਵਿੱਚ ਪਹਿਲਾਂ ਰੁੜਕੀ ਬਾਜਵਾ ਮੇਲਾ ਹੁੰਦਾ ਸੀ ਇੱਥੇ ਕੋਈ ਜਿੱਥੇ ਤੁਸੀਂ ਪਹਿਲਾਂ ਰਹੇ ਹੋ 12 ਸਾਲ ਇੱਥੇ ਮੇਲਾ ਨਹੀਂ ਸੀ ਕੋਈ ਰੁੜਕੀ ਬਾਜਵਾ ਕੋਈ ਵੱਡਾ ਮੇਲਾ ਨਹੀਂ ਸੀ ਕੋਈ ਵੱਡਾ ਮੇਲਾ ਉੱਥੇ ਗੰਗੋਹਰ ਉੱਥੇ ਗੰਗੋਹਰ ਵਿਸਾਖੀ ਕਿਸੇ ਜ਼ਮਾਨੇ 'ਚ ਲੱਗਦੀ ਹੁੰਦੀ ਵਾਹ ਜੀ ਵਾਹ ਵਿਸਾਖੀ ਵਿਸਾਖੀ ਹਾਂਜੀ ਉਹ ਬੜਾ ਇੱਕ ਸਕੂਲ ਦੇ ਨਾਲ ਹੀ ਬੜਾ ਵੱਡਾ ਪਿਆ ਸੀ ਸਿੱਖਾਂ ਦਾ ਹੀ ਛੱਡਿਆ ਸੀ ਬੜੇ ਬੋਰ ਸਨ ਉੱਥੇ ਵਿਸਾਖੀ ਲੱਗਦੀ ਤੁਸੀਂ ਵੀ ਜਾਂਦੇ ਫਿਰ ਉੱਥੇ ਜਾਂਦੇ ਕਬੱਡੀ ਵੀ ਹੁੰਦੀ ਸੀ ਉੱਥੋਂ ਕਬੱਡੀ ਵੀ ਹੁੰਦੀ ਸੀ ਕਿਹੜਾ ਸੀ ਮਸ਼ਹੂਰ ਪਹਿਲਵਾਨ ਉੱਥੇ ਕਈ ਇੱਕ ਮੁੰਡਾ ਅਸਗਰ ਹੋਇਆ ਅਸਗਰ ਹਾਂਜੀ ਮੁਸਲਮਾਨ ਬੜੀ ਚੰਗੀ ਉਹ ਕਿੱਥੋਂ ਦੇ ਸਾਨੂੰ ਉੱਥੇ ਹੀ ਵਿੰਜਲ ਇੱਕ ਨਾਲ ਪਿੰਡ ਵਿੰਜਲ ਹੈ ਵੀ ਬਦਮਾਸ਼ ਹੀ ਬੜਾ ਵੱਡਾ ਚੋਰ ਬਦਮਾਸ਼ ਡਾਕੂ ਤੇ ਭਲਵਾਨ ਵੀ ਸੀ ਨਾਲੇ ਨਾਲੇ ਭਲਵਾਨ ਸੀ ਉਹ ਭਲਵਾਨ ਸੀ ਉਹ ਵੀ ਚੋਰ ਸੀ ਅਤੇ ਹੋਰ ਸਰਦਾਰਾਂ 'ਚ ਕੋਈ ਉੱਥੇ ਕੁਸ਼ਤੀ ਖੇਡਦਾ ਸਰਦਾਰਾਂ 'ਚੋਂ ਇਹ ਵੇ ਬਈ ਇਹ ਇੱਕ ਜੱਟ ਦੇ 8 ਪੁੱਤਰ ਸਨ ਜੀ ਕਾਨਾ ਉਹਦੇ ਨਾਂ ਸੀ ਜੱਟ ਦਾ ਨਾਂ ਕੀ ਕਾਨਾ ਸੀ ਕਾਨਾ 8 ਉਹਦੇ ਪੁੱਤਰ ਸਨ 8 ਪੁੱਤਰ ਸਨ ਨਾਂ ਨਹੀਂ ਮੈਨੂੰ ਉਹਨਾਂ ਦਾ ਅੱਛਾ ਗੱਲ ਸੁਣਾਓ ਉਹਨਾਂ ਦੀ ਮੈਂ ਸੁਣਿਆ ਜੀ ਠੀਕ ਹੋ ਗਿਆ 8 ਪੁੱਤਰ ਸਨ ਜੀ ਜੀ ਕਾਨੇ ਅਤੇ ਬੜਾ ਜ਼ੋਰ ਸੀ ਅਤੇ ਬੜੇ ਕਪੱਤੇ ਬੜੇ ਕਪੱਤੇ ਸਿੱਖ ਹੁੰਦੇ ਕਪੱਤੇ ਜੀ ਸਿੱਖ ਹੁੰਦੇ ਹੀ ਕਪੱਤੇ ਨੇ ਕੋਈ ਹੈ ਚੰਗਾ ਨਿਕਲਿਆ ਹੈ ਸਾਰੀ ਬਾਤ ਹਰ ਕਿਸੇ ਦੇ ਚੰਗੇ ਬੰਦੇ ਹੁੰਦੇ ਨੇ ਲੰਬਰਦਾਸ ਉੱਥੇ ਵੇਲਾ ਸਿੰਘ ਸੀ ਵੇਲਾ ਸਿੰਘ ਵੇਲਾ ਸਿੰਘ ਨਾਂ ਯਾਦ ਆ ਗਿਆ ਤੁਹਾਨੂੰ ਯਾਦ ਆ ਸਾਰੇ ਆਉਣਗੇ ਯਾਦ ਅੱਛਾ ਅਤੇ ਚੌਧਰੀ ਉੱਥੇ ਬੜਾ ਵੱਡਾ ਚੰਗਾ ਚੌਧਰੀ ਗੁਰਮੁਖ ਹੋਇਆ ਚੌਧਰੀ ਗੁਰਮੁਖ ਚੌਧਰੀ ਗੁਰਮੁਖ ਗੁਰਮੁਖ ਗਨਗੌਰ ਪਿੰਡ ਦੇ ਨਹੀਂ ਜੱਟ ਸੀ ਬਾਜਵਾ ਅੱਛਾ ਉਹ ਸਵੇਰੇ ਬੀਬੀ ਨੇ ਹੀ ਬਾਹਰ ਨਿਕਲ ਦਿੰਦਾ ਫਿਰ ਬੀਬੀ ਨਹੀਂ ਸੀ ਬਾਹਰ ਨਿਕਲ ਦਿੰਦਾ ਜੇ ਕੋਈ ਨਿਕਲਦੀ ਸੀ ਨਾ ਜੀ ਜੀ ਉਹਦੇ ਖਾਮਨ ਨੂੰ ਜਾਂ ਉਹਦੇ ਭਰਾ ਨੂੰ ਜਾਂ ਉਹਦੇ ਪਿਓ ਨੂੰ ਛੱਡ ਲੈਂਦਾ ਸੱਦ ਕੇ ਤੇ ਉਹਨੂੰ ਫਿਰ ਜੁੱਤੀਆਂ ਮਾਰਦਾ ਸੀ ਔਰ ਤੇਰੀ ਬੀਬੀ ਜਾਂ ਤੇਰੀ ਭੈਣ ਕਿਉਂ ਬਾਹਰ ਨਿਕਲੀ ਹੋ ਮੈਂ ਬੀਬੀਆਂ ਰਾਤ ਨੂੰ ਸ਼ਾਮ ਤੋਂ ਬਾਅਦ ਉਹਨਾਂ ਬਾਹਰ ਜਾ ਕਿਉਂਕਿ ਉਹਦੇ ਬਾਹਰ ਜਾਂਦੀਆਂ ਬੜੀ ਗੱਲ ਜੀ ਇੰਨੀ ਹਜ਼ਾਰ ਸਨ ਹੈ ਬੜਾ ਹਜ਼ਾਰ ਹੈ ਬੜੀ ਹਜ਼ਾਰ ਸਨ ਅਤੇ ਫਿਰ ਇੱਕ ਹੋਰ ਮਜ਼ੇਦਾਰ ਜੀ ਗੱਲ ਕਰ ਜੀ ਜੀ ਉਹ ਬਾਬਾ ਗੁਰਮੁਖ ਜਿਹੜਾ ਘੋੜੀ 'ਚ ਜਾਂਦਾ ਸੀ ਬਾਬਾ ਗੁਰਮੁਖ ਗੁਰਮੁਖ ਜ਼ਮੀਨ ਉਹਦੀ ਬੜੀ ਸੀ ਤਕਰੀਬਨ ਕਿੰਨੀ ਹੋਏਗੀ ਹੁਣ ਸਾਰਾ ਰਕਬਾ ਜਿਹੜਾ ਨਾ ਸਾਡੇ ਪਿੰਡ ਦਾ ਜੀ ਉੱਥੋਂ ਦਾ ਉਹ ਵੇ 2200 ਕਮਾਨ ਵਾਹ ਜੀ ਵਾਹ ਕਿਆ ਬਾਤ ਹੈ ਜੀ 2200 ਏਕੜ ਜ਼ਮੀਨ 2200 ਏਕੜ ਜ਼ਮੀਨ ਗਨਗੋਹਰ ਪਿੰਡ ਗਨਗੋਹਰ ਦੀ ਬੜੀ ਗੱਲ ਹੈ ਜੀ ਅਤੇ ਉਹ ਚੌਧਰੀ ਸੀ ਉਹਦੀ ਜ਼ਮੀਨ ਜ਼ਿਆਦਾ ਸੀ ਬਾਬੇ ਗੁਰਮੁਖ ਦੀ ਹੋਰ ਗੱਲ ਮਜ਼ੇਦਾਰ ਦੱਸਣ ਲੱਗਾ ਕਿ ਉਹ ਘੋੜੀ 'ਤੇ ਜਾਂਦਾ ਸੀ ਜੀ ਜੀ ਸ਼ਾਮ ਠੀਕ ਉਹ ਜਿਹੜੀ ਉਹਦੀ ਬਲਾਦਰੀ ਸੀ ਨਾ ਸਿੱਖ ਜੀ ਉਹਨੂੰ ਆਖਣ ਲੱਗੇ ਉਹ ਸੀ ਜਲਾ ਬਲਾਦਰੀ ਦਾ ਜੀ ਉਹਦੇ ਨਾਂ ਪਤਾ ਨਹੀਂ ਕੀ ਸੀ ਉਹ ਆਖਣ ਲੱਗੇ ਬਾਬਾ ਇਹਨੂੰ ਉਹਦੇ ਜੱਟਾਂ ਦੇ ਹਵੇਲੀ 'ਚ ਖੱਡੀ ਲਾਈ ਸੀ ਜੀ ਜੀ ਜਲਾ
ਉਹ ਕੱਢੀ ਲਾਈ ਸੀ ਜੀ ਜੀ, ਉਹ ਜਨਾਬ ਆਖਣ ਲੱਗਾ ਬਾਬਾ ਐ ਗੁਰਮਤ ਘੋੜੀ 'ਤੇ ਚੜ੍ਹ ਕੇ ਜਾਂਦਾ, ਸ਼ਰੀਕਾ ਸ਼ਰੀਕਾ ਹੀ ਹੁੰਦਾ। ਹਾਂਜੀ, ਥੋੜ੍ਹੀ ਜ਼ਰਾ ਉੱਚੀ ਬੋਲੋ ਤਾਂ ਕਿ ਆਵਾਜ਼, ਸ਼ਰੀਕਾ ਸ਼ਰੀਕਾ ਹੀ ਹੁੰਦਾ। ਹਾਂਜੀ, ਬਾਜ਼ ਇਹਨੂੰ ਕੋਈ ਦੋ ਚਾਰ ਗਾਲਾਂ ਕਰ ਛੱਡ, ਬੜਾ ਚੰਗਾ ਅਤੇ ਕੱਢੀ ਜੋ ਲਾਏ ਸੀ ਉਹਨਾਂ ਦੇ ਘਰ ਬੇਰੀ 'ਚ। ਉਹ ਜਾਂਦਾ ਸੀ ਪਿਆ, ਫਿਰ ਪੱਤ ਕੇ ਆਇਆ ਨਾ, ਕਹਿੰਦਾ ਚੌਲੀ ਗੁਰਬਖਾ ਗੁਲਾਬ ਸੀ ਉਹਦੇ ਨਾਲ, ਗੁਲਾਬ ਗੁਲਾਬ ਅੱਛਾ ਗੁਲਾਬ ਜਲਾ ਸੀ ਚੜ੍ਹ ਕੇ ਜਾਂਦਾ ਸ਼ਰੀਫ ਬੰਦਾ ਸੀ, ਚੰਗਾ ਬੰਦਾ ਸੀ, ਸੁਧਰਾਵਾ ਬੰਦਾ ਸੀ ਜੀ ਜੀ। ਜਾ ਕੇ ਉਹਦੇ ਪਤਲਾ ਪਤਾ ਲੱਗਾ, ਉਹ ਅਜੇ ਸ਼ਰਮੀਆਂ ਕੁਆਰੀਆਂ ਆਖਣਾ ਨਾ, ਅੱਗੇ ਕਿਸੇ ਨੂੰ ਕੁਛ ਪਤਾ ਲੱਗਾ ਅਤੇ ਕਿਸੇ ਨੂੰ ਨਹੀਂ ਲੱਗਾ ਤਾਂ ਚੁੱਪ ਕਰ ਚੁੱਪ ਕਰ। ਅੱਗੋਂ ਆਈ ਹਾੜੀ ਦਾ ਵੇਲਾ ਅਤੇ ਉਦੋਂ ਜਿਹੜੇ ਹੈ ਨਾ ਜੱਟ ਕੰਬੀਆਂ ਨੂੰ ਦੜੋਪੇ ਦੇਣੇ ਸਨ ਜੀ, ਦੜੋਪੇ ਦੜੋਪਾ ਜਾਣਦੇ ਹੋ? ਹਾਂਜੀ ਹਾਂਜੀ ਜਾਣਦੇ, ਦਾਣੇ ਮਿਣ ਕੇ ਦਿੰਦੇ, ਦਾਣੇ ਮਿਣ ਕੇ ਦਿੰਦੇ ਜੀ। ਉਹ ਦੜੋਪੇ ਕਿਸੇ ਨੂੰ ਦੜੋ, ਇੱਕ ਦੜੋਪਾ ਕਿਸੇ ਨੂੰ, ਦੋ ਦੜੋਪੇ ਕਿਸੇ ਨੂੰ, ਤਿੰਨ ਦੜੋਪੇ ਜੀ ਜੀ। ਉਹ ਜਨਾਬ ਜਦੋਂ ਖੀਰਲਾ ਬੋਲ ਆਇਆ, ਬੋਲ ਆਇਆ ਬਾਬੇ ਗੁਰਬਖਸ਼ ਦਾ, ਉਹਨੇ ਸਾਰਿਆਂ ਨੂੰ ਕਮੀਆਂ ਨੂੰ ਸੱਦਿਆ, ਘੁਮਿਆਰ ਬਲਵਾਲੇ ਜਲਾਏ ਡੇਲੀ ਮੋਚੀ ਮਰਾਸੀ ਜਿੰਨੇ ਵੀ ਹੈ ਸਰ ਚਲੇ ਜਾਂਦੇ ਸਨ ਜੀ ਜੀ, ਕਿਸੇ ਨੂੰ ਦੜੋਪਾ ਕਿਸੇ ਨੂੰ ਦੋ। ਅਤੇ ਉਹ ਜਿਹੜਾ ਬਾਬਾ ਗੁਲਾਬ ਸੀ ਨਾ ਜੀ ਜੀ, ਉਹਦੇ ਖਿਆਲ 'ਚ ਗੱਲ ਭੁੱਲ ਜੀ ਜੀ, ਉਹ ਵੀ ਚਲਾ ਗਿਆ। ਚਲੋ ਜੀ ਸਾਰਿਆਂ ਨੂੰ ਦਿੱਤੇ ਉਹਨੂੰ ਬਾਬੇ, ਆ ਬਈ ਗੁਲਾਬ ਵਿਸ਼ਾਲ ਲੀੜਾ, ਉਹ ਵਿਸ਼ਾਲ ਸਾ ਇਹਨੂੰ ਬਈ ਇੱਕ ਦੜੋਪਾ ਦੇ, ਇਹਨੂੰ ਦੋ ਦੋ ਦੜੋਪੇ ਪੈ ਜਾਂਦੇ, ਕਿਉਂ ਇਹਨੀ ਮੈਨੂੰ ਉੱਥੇ ਗਾਲ ਕੱਢੀ ਸੀ, ਉਹ ਨਾ ਉਹ ਚੁੱਕਣ ਜੋਗਾ ਅਤੇ ਨਾ ਉਹ ਲਿਆਉਣ ਜੋਗਾ, ਉੱਥੇ ਹੀ ਉਹ ਮਰ ਗਿਆ। ਕਿਆਸੀ ਪਿਆਰ ਦੀ ਮਾਰ ਮਾਰੀ ਉਹਨੇ, ਪਿਆਰ ਦੀ ਵੀ ਸਿਆਸਤ ਦੀ ਬਾਤ ਹੈ, ਸਿਆਸਤ ਦੀ ਪਿਆਰ ਦੀ ਮਾਰ, ਪਿਆਰ ਦੀ ਬਾਤ ਹੈ। ਇਸ ਗੁਲਾਬ ਨੇ ਮੈਨੂੰ ਘੋੜੀ 'ਤੇ ਮੈਂ ਗਿਆ ਸਾਂ ਅਤੇ ਮੈਨੂੰ ਗਲੀ 'ਚ ਇਹਨੇ ਗਾਲਾਂ ਕੱਢੀਆਂ ਸਰ ਦੋ ਤਿੰਨ, ਅਤੇ ਇਹਨੂੰ ਦੋ ਦੜੋਪੇ ਦੜੋਪਾ ਬੰਦ ਨਹੀਂ ਪਾਉਂਦਾ, ਦੋ ਤਿੰਨ ਦੜੋਪੇ ਪਾ ਦੇ। ਉਹਨੇ ਕੱਪੜਾ ਵਿਛਾਇਆ ਸੀ, ਨਾ ਉਹ ਛੱਡਣ ਜੋਗਾ ਅਤੇ ਨਾ ਉਹ। ਬਾਬਾ ਗੁਰਮੁਖ ਹੈ, ਕਿਆ ਬਾਤ ਹੈ, ਬਾਬਾ ਗੁਰਮੁਖ ਸਾਹਿਬ ਸਾਰੇ ਚੌਧਰੀ ਇਸ ਤਰ੍ਹਾਂ ਹੀ ਹੁੰਦੇ, ਜ਼ਮੀਨ ਵੀ ਵੱਧ ਸੀ ਉਹਦੀ, ਸਾਰਿਆਂ ਦਾ ਜ਼ਮੀਨ ਵੀ ਵੱਧ ਸੀ, ਅਤੇ ਵੇਲਾ ਸਿੰਘ ਲੰਬੜਦਾਰ ਸੀ, ਵੇਲਾ ਸਿੰਘ ਲੰਬੜਦਾਰ ਸੀ, ਮੇਰੇ ਖਿਆਲ 'ਚ ਉਹ ਵੀ ਲੰਬੜਦਾਰ ਹੋਣਾ ਬਾਬਾ ਗੁਰਮੁਖ। ਸਾਰੀ ਬਾਤ ਹੈ, ਸਾਰੀ ਬਾਤ ਜੀ, ਉਹ ਨਾ ਕੰਮ ਹੀ ਲੰਬੜਦਾਰੀ ਵਾਲਾ ਕੀਤਾ, ਕੰਮ ਲੰਬੜਦਾਰ ਹੁੰਦੇ ਨੇ ਜਿਹੜੇ ਅਸਲ ਦਾ ਕੰਮ ਕਰਦੇ ਨੇ ਵੱਡੇ ਜੀ ਵਾਲੇ ਲੋਕ, ਅਤੇ ਕਪੱਤੇ ਜਿਹੜੇ ਹਨ ਨਾ ਸਾਰੇ ਪਿੰਡ 'ਚੋਂ, ਉਹ ਬਾਬੇ ਕਾਨੇ ਦੇ ਮੁੰਡੇ ਸਨ, ਅੱਠ ਪੁੱਤਰ ਸਨ, ਅੱਠ ਪੁੱਤਰ ਸਨ, ਅਤੇ ਉਹ ਜਿੱਧਰ ਪੈਂਦੇ ਸਨ ਉਹ ਮਾਰ ਚੌਂਕੀਆਂ ਮਾਰ ਘੁਆਰੀਆਂ ਮਾਰ ਉਰਾ ਪਰਾ ਕਰ, ਉਹ ਤੋਂ ਰੈਫਲਾਂ ਤਾਂ ਹੁੰਦੀਆਂ ਨਹੀਂ ਸਰ, ਛਵੀ ਘੁਆਰੀ ਤਲਵਾਰ ਹੁੰਦੀ ਸੀ, ਬੜਾ ਕਪੱਤ ਕਰਨਾ ਸਿੱਖਾਂ ਨੇ। ਅੱਛਾ ਬਜ਼ੁਰਗੋ, ਆ ਜਿਹੜੇ ਬਾਬਾ ਤੁਸੀਂ ਨਾਂ ਲਿਆ ਉਹਨਾਂ ਦੇ, ਜਿਹਨਾਂ ਦੋ ਪੁੱਤਰ ਸਨ ਗੁਰਮੁਖ, ਬਾਬਾ ਜੀ ਗੁਰਮੁਖ ਜਿਹੜੇ ਸਰਦਾਰ ਸਨ, ਦੋ ਪੁੱਤਰ ਸਨ ਇਹਨਾਂ ਦੇ, ਦੋ ਨਾਂ ਯਾਦ ਨਹੀਂ ਇਹਨਾਂ ਦੇ ਕਿ ਨਹੀਂ? ਨਹੀਂ। ਅੱਛਾ, ਨਾਂ ਨਹੀਂ ਯਾਦ ਇਹਨਾਂ ਦੇ? ਅੱਛਾ, ਉਹ ਜਿਹੜਾ ਗੰਗੋਰ ਪਿੰਡ ਹੈ, ਇਹਦੇ ਆਲੇ ਦੁਆਲੇ ਪਿੰਡਾਂ ਦੇ ਨਾਂ ਕੀ ਨੇ? ਉਹ ਮੈਂ ਦੱਸਣ ਲੱਗਾ ਜੀ, ਇਹ ਪਹਾੜ ਪਾਸੇ ਰਸ਼ੀਦਪੁਰ ਪਠਾਣਾ ਦਾ ਪਿੰਡ ਜੀ, ਅਤੇ ਲੰਘੇ ਪਾਸੇ ਰਾਮਪੁਰਾ, ਰਾਮਪੁਰਾ ਉਹ ਰਹਿਮਾਨਪੁਰਾ ਉਹਨੂੰ ਆਉਂਦਾ ਜੀ ਜੀ, ਪਹਿਲਾਂ ਰਾਮਪੁਰ ਪੁਰਾਣਾ ਨਾਂ ਰਾਮਪੁਰਾ, ਤੂੰ ਰਹਿਮਾਨਪੁਰਾ, ਉਹ ਰਹਿਮਾਨਪੁਰਾ, ਫਿਰ ਮਾਛੀ ਆਈ ਦੌਲੋ ਆਈ ਹੈ ਲੰਘੇ ਪਾਸੇ, ਮਾਛੀ ਵਾਲੀ ਦੌਲੋ ਵਾਲੀ, ਦੌਲੋ ਵਾਲੀ। ਅੱਛਾ, ਦੱਖਣ ਪਾਸੇ ਨਿੱਦੋ ਕੀ ਵੀ ਥਾਣਾ ਹੈ ਲਹਿਰੀਆਂ, ਇਹ ਪਿੰਡ ਅਤੇ ਤਹਿਸੀਲ ਇਹਨਾਂ ਦੀ ਨਾਰੋਵਾਲ, ਨਾਰੋਵਾਲ ਜ਼ਿਲ੍ਹਾ ਵੀ ਨਾਰੋਵਾਲ, ਜ਼ਿਲ੍ਹਾ ਵੀ ਹੁਣ ਨਾਰੋਵਾਲ, ਤਹਿਸੀਲ ਵੀ ਤਹਿਸੀਲ ਪਹਿਲੇ ਨਾਰੋਵਾਲ ਸੀ, ਹੁਣ ਵੀ ਤਹਿਸੀਲ ਨਾਰੋਵਾਲ, ਹੁਣ ਜ਼ਿਲ੍ਹਾ ਬਣ ਗਿਆ। ਅਤੇ ਚੜ੍ਹਦੇ ਪਾਸੇ ਲਾ ਲਓ ਖਾਨ ਖਾਸ਼ਾ ਵੀ ਹੈ ਜੀ, ਖਾਨ ਖਾਸ਼ਾ ਬੜਾ ਵੱਡਾ ਪਿੰਡ, ਦੋ ਪਿੰਡ ਦੀ ਹੈ ਜੀ ਜੀ, ਅਤੇ ਇੱਕ ਢੋਲਾ ਹੈ, ਢੋਲਾ ਹੈ ਛੋਟਾ ਜਿਹਾ ਪਿੰਡ, ਠੀਕ ਹੋ ਗਿਆ ਮਾਸ਼ਾ ਅੱਲਾਹ, ਤੁਹਾਨੂੰ ਸਾਰੇ ਨਾਂ ਯਾਦ ਨੇ ਹੈ। ਅਤੇ ਇਹ ਜਦੋਂ ਬਾਬਾ ਜੀ 47 ਦਾ ਦੌਰ ਆਇਆ, ਕਿੰਨੇ ਦਿਨ ਪਹਿਲਾਂ ਪਤਾ ਲੱਗ ਗਿਆ ਉਹਨਾਂ ਸਰਦਾਰਾਂ ਨੂੰ ਵੀ ਇਹ ਪਿੰਡ ਸਾਡਾ ਨਹੀਂ ਹੁੰਦੇ ਆ, ਇਹ ਸਾਨੂੰ ਛੱਡ ਕੇ ਜਾਣਾ ਪੈਣਾ, ਕਿਸ ਤਰ੍ਹਾਂ ਪਤਾ ਚੱਲਿਆ? ਉਹ ਪਤਾ ਹੈ, ਇਹ ਜਿਹੜੇ ਸਿਆਣੇ ਲੋਕ ਹੁੰਦੇ ਨੇ ਨਾ,
ਅੱਬਲ ਤੇ ਖੱਤਰੀਆਂ ਨੂੰ ਪਹਿਲਾਂ ਹੀ ਪਤਾ ਸੀ, ਖੱਤਰੀਆਂ ਨੂੰ ਪਤਾ ਲੱਗ ਗਿਆ ਸੀ, ਪਤਾ ਲੱਗ ਗਿਆ ਸੀ ਕਿਉਂਕਿ ਆਉਂਦਾ ਰਹਿੰਦਾ ਸੀ ਅਖਬਾਰ ਸ਼ੁਬਾਰ ਉਰੇ, ਮਤਲਬ ਅਖਬਾਰ ਪੜ੍ਹੇ ਸਨ, ਪੜ੍ਹੇ ਸਨ, ਹਾਂਜੀ ਹਾਂਜੀ, ਉੱਥੇ ਜੱਟ ਵੀ ਪੜ੍ਹੇ ਸਨ, ਉਹ ਜਦੋਂ ਫਿਰ ਕਦੇ ਨੂੰ ਪਤਾ ਲੱਗ ਜਾਵੇ ਫਿਰ ਸਾਰੀ ਦੁਨੀਆ ਨੂੰ ਪਤਾ ਲੱਗ ਜਾਂਦਾ, ਹਾਂਜੀ ਜੀ ਜੀ, ਹੁਣ ਗੰਗੋਹਰ ਹੈ ਅਤੇ ਜਦੋਂ ਇਹ ਪਤਾ ਲੱਗਾ 47 ਦਾ ਜੀ, ਫਿਰ ਸਾਰਿਆਂ ਨੂੰ ਕਈਆਂ ਨੂੰ ਇਹ ਸੀ ਵੀ ਅਸੀਂ ਇੱਥੇ ਰਹਿਣਾ, ਅਸੀਂ ਵਾਪਸ ਆ ਜਾਵਾਂਗੇ, ਹਾਂ ਬਿਲਕੁਲ ਇੰਨੀ ਗੱਲ ਹੈ, ਖੇਡ ਆਇਆ ਸੀ ਵਾਪਸ ਆ ਜਾਵਾਂਗੇ, ਦਿਹਾੜੀ ਲੱਗਦੀ ਦੂਰ ਦੀ ਚਾਹੁੰਦੀ ਅਸੀਂ ਵਾਪਸ ਆ ਜਾਵਾਂਗੇ, ਅਤੇ ਉਹ ਫਿਰ ਜਦੋਂ ਪਾਰਟੀਸ਼ਨ ਹੋ ਗਈ ਫਿਰ ਕਿਸੇ ਹੋ ਗਏ, ਫਿਰ ਤਾਂ ਜਾਣਾ ਪੈਣਾ, ਜਿਹੜਾ ਕੋਈ ਰਹਿ ਗਿਆ ਫਿਰ ਫਿਰ ਤੁਰ ਗਿਆ। ਅੱਛਾ ਜੀ, ਤੁਸੀਂ ਚੱਲੇ ਨੇ, ਤੁਹਾਨੂੰ ਮਿਲ ਕੇ ਗਏ ਨਾ ਜੀ ਕੋਈ? ਨਹੀਂ ਨਹੀਂ ਕੋਈ ਨਹੀਂ ਮਿਲਿਆ, ਰਾਤੋਂ ਰਾਤ ਹੀ ਨਿਕਲ ਗਏ, ਅਤੇ ਉਹਨਾਂ ਦਾ ਜਿਹੜਾ ਮਾਲ ਡੰਗਰ ਵਗੈਰਾ? ਮਾਲ ਡੰਗਰ ਲੋਕ ਲੈ ਲੂ ਗਏ, ਲੋਕਾਂ ਨੇ ਲੈ ਲਿਆ, ਰਹਿ ਗਿਆ ਉਹ ਫਿਰ ਜਿਹੜਾ ਮਹਾਜਰ ਆਏ ਉਹਨਾਂ ਲੈ ਲਿਆ, ਮਹਾਜਰ ਜਿਹੜੇ ਮਹਾਜਰ ਆਏ ਨੇ ਨਾ ਜੀ ਜੀ, ਉਹ ਜਿਹੜੇ ਦੂਸਰੇ ਪਿੰਡ ਦੇ ਲੋਕ ਸਨ ਨਾ ਜਾਂ ਦੁਆਲੇ ਦੇ ਲੋਕ ਸਨ ਜੀ ਜੀ, ਮਾਲ ਡੰਗਰ ਜਿਹੜਾ ਸੀ ਉਹ ਲੈ ਲੂ ਗਏ, ਕੁਛ ਉਹ ਆਪ ਲੈ ਗਏ, ਕੁਛ ਉਹ ਆਪ ਲੈ ਗਏ। ਅੱਛਾ, ਅਤੇ ਲੋਕ ਲੈ ਲੂ ਗਏ। ਅਤੇ ਜਦੋਂ ਇਹ ਚੱਲੇ, ਇਹਨਾਂ ਦਾ ਕੈਂਪ ਕਿੱਥੇ ਲੱਗਾ, ਕਿਹੜੀ ਜਗ੍ਹਾ ਸਾਰੇ ਇਕੱਠੇ ਸਨ? ਸਰਦਾਰ ਨਹੀਂ ਪਤਾ ਆਇਆ, ਕਿਆ ਕਿਸੇ ਨੇ ਇਹਨਾਂ 'ਤੇ ਹਮਲਾ ਕੀਤਾ? ਕਿੱਥੇ ਜਿੱਥੇ ਨੇ ਹਮਲਾ ਕੀਤਾ ਸੀ? ਹਮਲਾ ਕੀਤਾ ਸੀ, ਇੱਧਰੋਂ ਹਮਲਾ ਕੀਤਾ ਸੀ ਸਿੱਖਾਂ 'ਤੇ, ਸਿੱਖਾਂ 'ਤੇ ਹਮਲਾ ਕੀਤਾ ਸੀ, ਉਹਨਾਂ ਫਿਰ ਮੁਸਲਮਾਨਾਂ 'ਤੇ ਹਮਲਾ ਕੀਤਾ ਉੱਧਰ ਦੇ ਜਿਹੜੇ, ਹਾਂਜੀ ਪਰਲੇ ਪਾਸੇ ਜਿਹੜੇ ਸਨ ਪੰਜਾਬ ਦੇ ਲੋਕ, ਉਹਨਾਂ ਫਿਰ ਇੱਥੇ ਇਹਨਾਂ 'ਤੇ ਹਮਲਾ, ਇਹ ਬੜੇ ਅਮਾਰੀਏ ਮਾਰੇ ਸਨ ਇਹਨਾਂ ਨੇ, ਅਮਾਰੀਏ ਜਿਹੜੇ ਮੁਸਲਮਾਨ ਉੱਧਰੋਂ ਆਏ ਸਨ ਜਾਂ ਦੂਜੇ ਇੱਥੇ ਜੀ ਅੰਮ੍ਰਿਤਸਰ ਗੁਰਦਾਸਪੁਰ ਜਲੰਧਰ ਜਾਂ ਹੁਸ਼ਿਆਰਪੁਰ ਜਾਂ ਉੱਧਰ ਜਿਹੜੇ ਮੁਸਲਮਾਨ ਆਏ ਸੀ ਉਹਨਾਂ ਸਿੱਖਾਂ ਨੇ ਵੀ ਮਾਰੇ ਸਨ, ਅਤੇ ਇਹਨਾਂ ਆਏ ਜਿਹੜੇ ਮੁਸਲਮਾਨ ਸਨ ਇਹਨਾਂ ਇਹਨਾਂ ਸਿੱਖਾਂ ਨੇ ਵੀ ਮਾਰਿਆ ਸੀ, ਮਕਾਨ ਸਾਹਿਬ ਦਿੱਤੇ ਕੋਟੇ ਮੁਸਲਮਾਨਾਂ ਨੇ, ਮੁਸਲਮਾਨਾਂ ਨੇ। ਹਾਂ, ਕਿਹੜੇ ਸਨ ਉਹ ਲੋਕ, ਕਿਸੇ ਨਾਂ ਯਾਦ, ਜਿਹੜੇ ਜੱਥੇ ਦੇ ਵਿੱਚ ਅੱਗੇ ਲੱਗੇ ਹੁੰਦੇ ਸਨ ਆਗੂ? ਇੱਕ ਤੁਸੀਂ ਵੇਖ ਲਓ ਅਲੀਪੁਰ ਦਾ ਬੜਾ ਵੱਡਾ ਬੰਦਾ ਹੈ, ਅਲੀਪੁਰ ਸ਼ਹੀਦਾਂ ਦਾ, ਅਲੀਪੁਰ ਮਹਿੰਦੀ ਸ਼ਾਹ, ਮਹਿੰਦੀ ਸ਼ਾਹ, ਹਾਂਜੀ ਬਿਲਕੁਲ ਸੁਣਿਆ ਨਾ ਉਹਨਾਂ ਦਾ ਜੀ, ਮਹਿੰਦੀ ਸ਼ਾਹ ਬਦਮਾਸ਼ੀ 'ਚ ਸੀ, ਕਵੀ ਹੈਗਾ ਸੀ ਅਤੇ ਚੋਰ ਸ਼ਾਲ ਵੀ ਉਹਦਾ ਕੋਲ ਬਹਿੰਦੇ ਆ, ਮੁੰਡੇ ਚੰਗੇ ਜਿਹੜੇ ਸਨ ਬਦਮਾਸ਼ ਨੂੰ ਉਦੋਂ ਬਹਿੰਦੇ ਸਨ, ਮਹਿੰਦੀ ਸ਼ਾਹ ਕੋਲ, ਮਹਿੰਦੀ ਸ਼ਾਹ ਕੋਲ ਇਹ ਅੱਗ ਹੁੰਦਾ ਸੀ ਕਿਉਂਕਿ ਉਹ ਵੱਡਾ ਪਿੰਡ ਸ਼ਹੀਦਾਂ ਦਾ ਪਿੰਡ ਹੈ ਜੀ ਜੀ, ਅਤੇ ਉਹ ਫਿਰ ਬਾਬਾ ਜਲੰਧਰ ਸੀ ਉਹਦੀ ਮਹਿੰਦੀ ਸ਼ਾਹ ਦੀ, ਅਤੇ ਬਦਮਾਸ਼ਾਂ ਨਾਲ ਮੇਲ ਚੋਲ ਹੈ ਸੀ ਉਹ, ਫਿਰ ਸਾਡੇ ਪਿੰਡਾਂ 'ਚ ਨਹੀਂ ਹੋਈ, ਇੱਥੇ ਚੰਦ ਹੋਈ ਹੈ, ਚੰਦ ਕਿਸੇ ਨੂੰ ਅੱਬਲ ਦੇ ਲੋਕ ਇੱਕ ਦੂਜੇ ਦੀ ਹਮਦਰਦੀ ਕਰਦੇ ਸਨ, ਹਮਦਰਦੀ ਬਿਲਕੁਲ ਬਿਲਕੁਲ ਜੀ, ਸਾਰੇ ਸਿੱਖਾਂ ਦੀ ਹਮਦਰਦੀ ਕਰਦੇ ਸਨ, ਜਿਹੜੇ ਕਿ ਲੋਕ ਚੰਗੇ ਭਲੇ ਮੁਸਲਮਾਨ ਉਹ ਸਿੱਖਾਂ ਦੀ ਹਮਦਰਦੀ ਕਰਦੇ, ਫਿਰ ਆਪਣੇ ਘਰ ਵੀ ਦਿਹਾੜੀ 2-4 ਲੱਖ ਰੱਖ ਲੈਣਾ, ਫਿਰ ਉਹ ਜਦੋਂ ਜਾਣਾ ਸੀ ਉਹ ਲੜਾ ਹੀ ਸੀ, ਉਸ ਦੇ ਵਿੱਚ ਇਹ ਬਈ ਆਪਣਾ ਤੁਰਤ ਲਾ ਗਏ ਸਾਰੇ, ਫਿਰ ਇਹ ਮਾਜਰਾ ਹੋਣ ਲੈ ਪਏ ਅੰਮ੍ਰਿਤਸਰੋਂ, ਗੁਰਦਾਸਪੁਰੋਂ, ਜਲੰਧਰੋਂ, ਹੁਸ਼ਿਆਰਪੁਰੋਂ, ਫਿਰ ਅੱਗੋਂ ਅਮਾਲਿਓਂ। ਹਾਂਜੀ, ਅੱਛਾ ਦੁਬਾਰਾ ਜਿਹੜੇ ਬਾਬਾ ਗੁਰਮੁਖ ਸਿੰਘ ਸਨ, ਇਹ ਵੀ ਚਲੇ ਗਏ? ਆਹੋ, ਇਹ ਵੀ ਚਲੇ ਗਏ ਸੀ ਕਿ ਇਹਨਾਂ ਕੀ ਚਲਾ ਕੇ ਕਰਨਾ, ਨਹੀਂ ਮਿਲੇ ਤੁਹਾਨੂੰ? ਉਹ ਵੀ ਨਹੀਂ ਮਿਲੇ? ਨਹੀਂ ਨਹੀਂ ਨਹੀਂ, ਹਾਂ ਮੈਂ ਤੁਹਾਨੂੰ ਸੁਣੀ ਗੱਲ ਦੱਸਦਾ, ਮੇਰੇ ਪਿਓ ਨੇ ਦੱਸੀ। ਹਾਂ ਸਾਰੀ ਬਾਤ ਹੈ ਜੀ, ਬਿਲਕੁਲ ਜੀ, ਮੇਰੇ ਪਿਓ ਨੇ ਦੱਸੀ, ਉਹ ਤਾਂ ਫਿਰ ਤੁਰ ਗਏ ਨਾ ਜੀ ਜੀ, ਉਹਨਾਂ ਇੱਥੇ ਕੀ ਕਰਨਾ ਸੀ? ਅਤੇ ਦੁਬਾਰਾ ਪਰਤ ਕੇ ਕੋਈ ਆਪਣਾ ਪਿੰਡ ਵੇਖਣ ਆਇਆ? ਨਹੀਂ, ਆਏ ਸਨ ਦੁਬਾਰਾ। ਕੌਣ ਸਾਹਿਬ ਆਏ ਸਨ? ਬਾਹਮਣ ਸਰ, ਬਾਹਮਣ। ਅੱਛਾ, ਬਾਹਮਣ ਆਏ ਸਨ ਦੁਬਾਰਾ? ਆਏ ਸਨ, ਉਹਨਾਂ ਆਣ ਕੇ ਅਤੇ ਫਿਰ ਉਹ ਜਿੱਥੇ ਉਹ ਅੰਬਾਲੀਏ ਸਨ ਨਾ ਬਾਬੇ ਨੱਥੂ ਕੇ ਜੀ, ਉੱਥੇ ਕੁਛ ਉਹਨਾਂ ਨੱਪਿਆ ਸੀ, ਉਹ ਫਿਰ ਉਹਨਾਂ ਕੱਢ ਕੇ ਜੀ ਉੱਥੋਂ ਕਰ ਲਿਆ। ਵਾਹ ਜੀ ਵਾਹ, ਕਿੰਨੀ ਦੇਰ ਬਾਅਦ 'ਚੋਂ ਆਏ ਫਿਰ 47? ਉਹ ਕੋਈ ਮੇਰਾ ਸਾਲ ਸਾਲ ਡੇਢ ਸਾਲ ਬਾਅਦ 2 ਸਾਲ ਬਾਅਦ ਆਏ ਸੀ, ਆਪਣਾ ਸਮਾਨ ਜਿਹੜਾ ਸੀ ਉਹ ਸੋਨਾ ਵਗੈਰਾ, ਹਾਂ ਸੋਨਾ ਵਗੈਰਾ ਹੋਣਾ ਜਾਂ ਜੋ ਕੁਛ ਵੀ ਹੈ, ਉਹ ਫਿਰ ਹੈਰਾਨ ਹੋ ਗਏ ਉਹ ਬਾਬੇ ਨੱਥੂ ਕੇ, ਅਤੇ ਸਾਨੂੰ ਪਤਾ ਹੁੰਦਾ ਸੀ ਉਹਦਾ ਵੀ ਮੁੰਜ ਮਾਲ ਲੰਬਾ ਸੀ ਬਾਬੂ ਬਾਬਾ ਨੱਥੂ ਜਿਹੜੇ ਸਾਡੇ ਅੰਬਾਲੇ ਦੇ ਜ਼ਿਲ੍ਹੇ ਦੇ, ਠੀਕ ਠੀਕ, ਅੰਬਾਲੇ ਦੇ ਜ਼ਿਲ੍ਹੇ ਦੇ, ਇਸ ਟਾਈਮ ਉੱਥੇ ਰਹਿ ਰਹੇ ਨੇ?
ਜਿਹੜੇ ਤੁਹਾਡੇ ਪਿੰਡ ਆਏ ਸਨ, ਜਿਹੜਾ ਸਮਾਨ ਆਪਣਾ ਖੜਿਆ, ਉਹ ਕਿੱਥੇ ਰਹਿ ਰਹੇ ਨੇ ਇਸ ਟਾਈਮ? ਜਿਹੜਾ ਸਮਾਨ ਖੜਿਆ ਉਹ ਪਾਰ ਨੇ, ਪਤਾ ਨਹੀਂ ਉਹ ਕਿੱਥੇ ਰਹਿੰਦੇ ਨੇ, ਕਿੱਥੇ ਨਹੀਂ ਪਤਾ ਨਹੀਂ। ਕੀ ਨਾਂ ਸੀ ਉਹਨਾਂ ਦਾ? ਨਾਂ ਯਾਦ ਹੈ ਜਿਹੜੇ ਆਏ ਸਨ? ਨਹੀਂ, ਨਾਂ ਨਹੀਂ ਯਾਦ। ਬਾਮਨ ਸਰ, ਬਾਮਨ। ਬਾਮਨ ਅਤੇ ਉਹ ਜਿਹੜੇ ਸਨ ਬਾਬਾ ਜੀ ਗੁਰਮੁਖ ਸਰਦਾਰ ਜੀ, ਉਹਨਾਂ ਦੀ ਫੈਮਿਲੀ ਕੋਈ ਵੀ ਨਹੀਂ ਆਇਆ ਤੁਹਾਡੇ ਕੋਲ? ਨਹੀਂ ਨਹੀਂ, ਕੋਈ ਨਹੀਂ ਆਇਆ। ਇੰਨੀ ਜ਼ਮੀਨ ਕੋਈ ਸਿੱਖ ਲਈ ਨਾ, ਕੋਈ ਸਿੱਖ ਲਈ ਆਇਆ, ਮੇਰੇ ਹੁੰਦਿਆਂ ਨਹੀਂ ਕੋਈ ਆਇਆ। ਇੰਨਾ ਪੁੱਲਾ ਹੋਲਾ ਪਰ ਕਿਤੇ ਆ ਜਾਂਦੇ ਬਾਹਰ ਮੇਰੇ ਜੀ। ਸਾਡੇ ਵਿਊਵਰਸ ਅਗਰ ਇਹ ਸਾਡਾ ਪ੍ਰੋਗਰਾਮ ਸੁਣ ਕੇ ਅਤੇ ਬਾਬਾ ਸਰਦਾਰ ਜਿਹੜੇ ਸਨ ਗੁਰਮੁਖ ਸਾਹਿਬ, ਜਿਹੜੇ ਕਿ ਇੱਕ ਬਹੁਤ ਹੀ ਅੱਛੇ ਲੰਬੜਦਾਰ ਰਹੇ ਨੇ ਗੰਗੋਹਰ ਪਿੰਡ ਦੇ, ਅਤੇ ਉਹਨਾਂ ਦੀ ਫੈਮਿਲੀ ਦਾ ਕੋਈ ਮੈਂਬਰ ਜਾਂ ਉਹਨਾਂ ਦੀ ਅੱਗੂ ਪੀੜ੍ਹੀ ਦੇ ਵਿੱਚੋਂ ਕੋਈ ਇਹ ਗੱਲਬਾਤ ਸੁਣਦਾ ਪਿਆ, ਅਤੇ ਅਸੀਂ ਤੁਹਾਡਾ ਬਜ਼ੁਰਗਾਂ ਨਾਲ ਰਾਬਤਾ ਕਰਵਾਵਾਂਗੇ, ਤੁਸੀਂ ਉਹਨਾਂ ਬਾਰੇ ਗੱਲਬਾਤ ਪੁੱਛਿਓ ਆਪਣੇ ਬਜ਼ੁਰਗਾਂ ਦੇ ਕੋਲੋਂ। ਇਹ ਸਾਡੇ ਬਜ਼ੁਰਗ ਉਹ ਸਰਮਾਇਆ ਨੇ ਸਾਡੇ ਬਜ਼ੁਰਗ, ਜਿਹੜੇ ਕਿ ਪੁਰਾਣੀਆਂ ਤਰੀਕਾਂ ਪੁਰਾਣੀ ਯਾਦਾਸ਼ ਨੂੰ ਸਾਡੇ ਨਾਲ ਸਾਂਝਾ ਕਰਦੇ ਨੇ, ਅਤੇ ਇਹ ਜਿਹੜੇ ਫੈਮਲੀਆਂ ਵਿਛੜੀਆਂ ਸਨ ਉਦੋਂ ਉਹਨਾਂ ਨੂੰ ਮਿਲਾਉਣ ਦਾ ਸਿਲਸਿਲਾ ਇਨਸ਼ਾਅੱਲਾ ਤਾਲਾ ਇਹ ਪੰਜਾਬੀ ਟੱਚ ਦੀ ਟੀਮ ਤੁਹਾਨੂੰ ਅਗਾਹ ਕਰਦੀ ਰਹੇਗੀ। ਅਤੇ ਇਹ ਬਜ਼ੁਰਗ ਬਹੁਤ ਅੱਛੀਆਂ ਗੱਲਾਂ ਕਰਦੇ ਨੇ ਪਏ। ਅੱਛਾ ਬਾਬਾ ਜੀ, ਜੀ ਬਾਬਾ ਜੀ, ਗੰਗੋਹਰ ਪਿੰਡ ਤੁਸੀਂ ਫਿਰ ਕਿੰਨੀ ਦੇਰ ਰਹੇ? ਅਸੀਂ ਗੰਗੋਹਰ ਹੀ ਰਹੇ ਹਾਂ। ਅੱਛਾ, ਗੰਗੋਹਰ ਹੀ ਤੁਸੀਂ ਰਹੇ? ਤੁਸੀਂ ਜ਼ਿਕਰ ਕਰ ਰਹੇ ਹੋ ਅਲੀਪੁਰ ਸ਼ਹੀਦ ਦਾ, ਫਿਰ ਅਸੀਂ ਆਏ ਅਲੀਪੁਰ ਸ਼ਹੀਦ ਦਾ, ਅਤੇ ਉਂਝ ਬਿਮਾਰ ਹੋ ਗਿਆ ਅਤੇ ਮੈਂ ਆਇਆ ਜੀ। ਉੱਥੇ ਉਦੋਂ ਪੀਰ ਹੋਰੀ ਵੱਡੇ ਜਿਹੜੇ ਹੱਥ ਆਪਣਾ ਜਿਉਂਦੇ ਸਨ, ਫਿਰ ਜਮਾਤ ਅਲੀ ਸ਼ਾਹ ਸਾਹਿਬ, ਜਮਾਤ ਅਲੀ ਸ਼ਾਹ, ਮਾਸ਼ਾ ਅੱਲਾ, ਜ਼ਿਆਰਤ ਕੀਤੀ ਤੁਸੀਂ ਉਹਨਾਂ ਦੀ? ਕੀਤੀ ਆ, ਉਹਨਾਂ ਨੂੰ ਆਖਿਆ ਵੀ ਇਹ ਮੇਰੇ ਮਾਲ ਸਾਹਿਬ ਆਖਦੇ ਵੀ ਇਹਨੂੰ ਮੇਰੇ ਪੁੱਤਰ ਨੂੰ ਤਾਪ ਤੇੜੀ ਹੋ ਗਈ, ਬੁਖਾਰ ਬੜੇ ਚੜ੍ਹਦੇ ਸਨ, ਬੜੇ ਬੁਖਾਰ ਚੜ੍ਹਦੇ ਸਨ ਤੁਹਾਡੇ ਪੁੱਤਰ ਜੀ ਨੂੰ? ਹਾਂਜੀ, ਤੁਹਾਡੇ ਬੇਟੇ ਜੀ ਨੂੰ ਬਾਹਰ ਚੜ੍ਹਦੇ ਸਨ? ਨਹੀਂ, ਮੈਨੂੰ। ਅੱਛਾ, ਤੁਹਾਨੂੰ ਚੜ੍ਹਦੇ ਸਨ? ਹਾਂ ਠੀਕ। ਉਹ ਮੇਰਾ ਪਿਓ ਫਿਰ ਲੈ ਗਿਆ ਉੱਥੇ, ਮੀਆਂ ਅਸੀਂ ਕਹਿੰਦੇ ਸਾਂ ਆਪਣੇ। ਅੱਛਾ, ਉਹ ਫਿਰ ਹਰਮਨਪ੍ਰੀਤ ਕੋਲ ਚਲੇ ਗਏ ਸ਼ੀਸ਼ ਮਹਿਲ ਉੱਤੇ, ਉਹਨਾਂ ਫਿਰ ਤਲਵਾਰ ਲੈ ਕੇ ਅਤੇ ਦਮ ਕੀਤਾ, ਫਿਰ ਜਮਾਤ ਅਲੀ ਸ਼ਾਹ ਸਾਹਿਬ ਨੇ, ਪੀਰ ਅੰਬਰ ਸ਼ਾਹ ਨੇ, ਉਹਨਾਂ ਦਾ ਸਾਹਿਬਜ਼ਾਦਾ। ਅੱਛਾ, ਉਹਨਾਂ ਦੇ ਸਾਹਿਬਜ਼ਾਦੇ ਪੀਰ ਅੰਬਰ ਸ਼ਾਹ। ਅੱਛਾ, ਉਹ ਉਹਨਾਂ ਦਮ ਕੀਤਾ, ਉਹ ਜਨਾਬ ਫਿਰ ਵਾਹਲਾ ਤਲਵਾਰ ਕੁੱਟੀ ਨਾ, ਮੈਂ ਫਿਰ ਤੜਪ ਪਿਆ, ਉੱਠ ਪਿਆ ਤਾਂ ਉਹ ਫਿਰ ਵੇਖੋ ਕਿਸ ਤਰ੍ਹਾਂ ਦੇ ਲੋਕ ਨੇ, ਲਿਆਓ ਸਵਾ ਰੁਪਈਆ, ਉਹ ਸਵਾ ਰੁਪਈਆ ਲੈ ਗਿਆ ਤਵੀਜ ਦਾ, ਉਹ ਮੇਰੀ ਦਾਲ ਚੜੀ ਆ ਗਈ। ਉਦੋਂ ਜ਼ਿਆਦਾ ਬਾਰਿਸ਼ਾਂ ਵੀ ਹੋਈਆਂ, ਅਤੇ ਗੰਗੋਹਰ ਪਿੰਡ ਦੀ ਗੱਲ ਤਾਂ ਸੁਣਾਓ ਕੋਈ ਪੁਰਾਣੀ ਗੱਲ? ਇਹ ਵੇ ਕਿ ਮਕਾਨ ਬੜੇ ਟੱਚ ਗਏ, ਜਿਹੜੇ ਮਕਾਨ 'ਚ ਅਸੀਂ ਰਹਿੰਦੇ ਸਾਂ ਜੀ, ਛਿਆਂ ਸੱਤਾਂ ਸ਼ਤੀਰਾਂ ਅਤੇ ਸ਼ਤੀਰੀਆਂ ਦੇ ਉਹ ਸੀ, ਸਿੱਖਾਂ ਦੀ ਸੀ ਜੀ, ਉਹ ਜਨਾਬ ਜਦੋਂ ਪਾਣੀ ਸਿੱਧਾ ਹੀ ਆਇਆ ਨਾ ਲੋਕ ਨੂੰ, ਮੈਂ ਉੱਥੇ ਟੱਚ ਗਏ। ਪਾਣੀ ਕਿਹੜੀ ਸਾਈਡ ਤੋਂ ਆਇਆ? ਪਾਣੀ ਇੱਧਰੋਂ ਆਇਆ, ਕਿਲ੍ਹੇ ਵੱਲ ਜਾਂਦਾ ਜੀ ਜੀ, ਬਾਰਿਸ਼ ਬਹੁਤ ਬਾਰਿਸ਼ਾਂ ਹੋਈਆਂ, ਬਿਲਕੁਲ ਹਾਂਜੀ ਬਹੁਤ ਬਾਰਿਸ਼ਾਂ ਹੋਈਆਂ, ਅਤੇ ਦਰਖਤ ਰੁੜ ਗਏ ਸਰ, ਅਤੇ ਕੋਠੇ ਬਹੁਤ ਨੁਕਸਾਨ ਹੋਇਆ, ਗੰਗੋਹਰ ਬੜਾ ਨੁਕਸਾਨ ਹੋਇਆ। ਹਾਂ, ਅੱਛਾ, ਉਹ ਫਿਰ ਅਸਾਂ ਲੱਕੜੀਆਂ ਇਕੱਠੀਆਂ ਕਰਕੇ ਅਤੇ ਫਿਰ ਹੋਰ ਜਗ੍ਹਾ 'ਤੇ ਪਾ ਦਿੱਤੀ, ਫਿਰ ਉਹ ਸਾਡੇ 'ਤੇ ਬਿਮਾਰੀ ਸੀ, ਇੱਕ ਚੌਧਰੀ ਸੀ ਖਾਲ ਕਸ਼ਮੀਰੀ, ਉਹਨੇ ਸਾਡੇ 'ਤੇ ਖਰਚਾ ਦੇਤਾ, ਫਿਰ ਮੇਰਾ ਪਿਓ ਸੀ ਸਿਆਣਾ, ਉਹ ਫਿਰ ਇੱਕ ਬਾਬਾ ਰਾਧਾ ਸੀ ਉੱਥੋਂ ਮਹਾਜਰ, ਉਹ ਧਰਮ ਕੋਟ ਉਹ ਪਾਰ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਧਰਮ ਕੋਟ, ਧਰਮ ਕੋਟ, ਉਹਨਾਂ ਨਾਲ ਬੜਾ ਪਿਆਰ ਸੀ ਮੇਰਾ। ਵਾਹ ਜੀ ਵਾਹ, ਬਾਬੇ ਵਾਲਾ ਦਾਦ ਕਹਿੰਦਾ, ਅਤੇ ਚੰਗੀ ਫੈਮਿਲੀ ਸੀ, ਆੜਤੀ ਸੀ ਉੱਥੋਂ ਦਾ, ਅਤੇ ਉਹ ਇੱਥੇ ਮਕਾਨ ਉਹਨਾਂ ਸਾਂਭਿਆ ਸੀ, ਫਿਰ ਜ਼ਮੀਨ ਉਹਨਾਂ ਠੇਕੇ ਛੇਕੇ ਤਾਂ ਲਈ ਆ, ਪਹਿਲਾਂ ਵੀ ਉਹਨਾਂ ਮਤਲਬ ਆਦ ਕੇ ਇੱਥੇ ਵਾਈ ਹੋਈ ਉਹਦਾ ਪਤਾ ਜੀ ਜੀ, ਇਸ ਤਰ੍ਹਾਂ ਕਰਕੇ ਅਤੇ ਮਗਰ ਉਹ ਫਿਰ ਪਰਚਾ ਹੋ ਗਿਆ, ਫਿਰ ਉਹ ਬਾਬੇ ਵਾਲਾ ਦਾਦ ਨੇ ਉੱਥੇ ਘੱਲਿਆ ਮੇਰੇ ਵਾਲਦ ਸਾਹਿਬ ਨੂੰ ਜੀ, ਅਤੇ ਉਹ ਜਨਾਬ ਅਸੀਂ ਉਹ ਥਾਣਿਆਂ ਨੂੰ ਉਹਦਾ, ਉਹਨੇ ਉੱਥੇ ਚੌਧਰੀ ਸੀ ਇੱਕ, ਉਹ ਸੀ ਉਹ ਵੀ ਕਸ਼ਮੀਰੀ ਸੀ, ਕਿਰਾਏ ਸੀ, ਅਤੇ ਉਹਦਾ ਥਾਣੇਦਾਰ ਵਾਕਫ ਸੀ ਚੌਰੀ ਮੁਹੰਮਦ ਸੈਨ ਸਿੰਘ ਗੁੱਜਰ ਵੱਲੋਂ, ਉਹ ਫਿਰ ਉਹਨੂੰ ਉਹਨੇ ਆਖਿਆ ਵੀ ਇਹ ਟਾਈਮ ਦੀ ਮੇਰਾ ਆਪਣਾ ਬੰਦਾ ਹੋਇਆ, ਇਹਦੀ ਜਿੰਨੀ ਹੋ ਸਕੇ ਉਹਦਾ ਠੀਕ ਹੈ, ਉਹ ਫਿਰ ਥਾਣੇ ਜਾ ਕੇ ਬਿਆਨ ਸ਼ਾਨ ਹੋਏ, ਉਹ ਆਖਣ ਵੀ ਜ਼ਮੀਨ ਵੀ ਇਹਦੀ ਹੈ, ਮਕਾਨ ਵੀ ਹੋਣਾ ਚਾਹੀਦਾ, ਅਤੇ ਮਕਾਨ ਉਹਨੂੰ ਮਿਲਣਾ ਚਾਹੀਦਾ ਥਾਣੇਦਾਰ ਆਖਣ ਦਾ, ਉਹ ਫਿਰ ਜਦ ਚੈਨ ਉਹਨਾਂ ਆਪਦਾ ਵੀ ਠੀਕ ਹੈ, ਵਾਹ ਜੀ ਵਾਹ ਬਾਬਾ ਜੀ, ਤੁਸੀਂ ਇੱਕ ਇੱਕ ਗੱਲ ਸਾਨੂੰ ਸੁਣਾਈ, ਤੁਹਾਡਾ ਇੱਕ ਇੱਕ ਲਫ਼ਜ਼
ਗੋਲਡਨ ਵਰਡਸ ਮੁਤਾਬਕ ਅੱਛਾ ਬਾਬਾ ਜੀ ਜਦੋਂ ਮੁਸਲਮਾਨ ਉੱਧਰੋਂ ਇੱਧਰ ਆਏ ਨੇ ਜਿਹੜੇ ਮਹਾਜਰ ਉਹ ਗੰਗੋਹਰ ਪਿੰਡ ਵਿੱਚ ਆਏ ਅਤੇ ਪਿੰਡ ਦੇ ਲੋਕਾਂ ਦਾ ਕੈਸਾ ਸਲੂਕ ਸੀ ਉਹਨਾਂ ਦੇ ਨਾਲ ਕੈਸਾ ਸੁਝਾ ਰਿਹਾ ਉਹਨਾਂ ਨੂੰ ਚੰਗਾ ਸਲੂਕ ਸੀ ਉਹ ਜਿਹੜੇ ਆਏ ਨੇ ਨਾ ਲੋਕ ਜੀ ਉਦੋਂ ਗੱਲਾਂ ਛੱਲਾਂ ਉਰੇ ਭਰੇ ਮੈਂਬਰ ਪੰਜ ਸੱਤ ਬਣੇ ਹੁੰਦੇ ਸਨ 47 ਦੇ ਵਿੱਚ ਜੀ ਜੀ ਕੋਈ ਬਹਿਰ ਬਲਾਦਰੀ ਦਾ ਕੋਈ ਆਪਣਾ ਮਾਸ਼ਾ ਬਲਾਦਰੀ ਦਾ ਜੀ ਮਾਸ਼ੇ ਸਰ ਸਾਡੇ ਉੱਥੇ ਜੀ ਜੀ ਅੱਛਾ ਉਹ ਫਿਰ ਵਿੱਚ ਚੇਅਰਮੈਨ ਬਣ ਗਿਆ ਵਿੱਚ ਉਹ ਮੈਂਬਰ ਸ਼ਿਮਰ ਬਣ ਗਿਆ ਉਹ ਫਿਰ ਇਹਨਾਂ ਮਹਾਜਰਾਂ ਨੂੰ ਧਾਰਾ ਪੱਕਾ ਬੜੀ ਗੱਲ ਸੀ ਉਹ ਫਿਰ ਹੌਲੀ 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 ਉਹਨਾਂ ਜ਼ਮੀਨ ਸ਼ਮੀਨ ਲਵਾਉਣੀ ਸ਼ੁਰੂ ਕਰ ਦਿੱਤੀ ਮਹਾਜਰਾਂ ਨੇ ਜਿੰਨੀ ਜਿੰਨੀ ਹੈ ਸੀ ਉੱਥੇ ਫਿਰ ਉਹ ਆਪਣਾ ਚੰਗਾ ਵਕਤ ਲੰਘਣ ਡਿਆ ਪਿਆ ਉਹਨਾਂ ਦਾ ਹਾਂਜੀ ਬੜੇ ਅੱਛੇ ਤਰੀਕੇ ਨਾਲ ਮੋਸਟ ਵੈਲਕਮ ਕੀਤਾ ਉਹਨਾਂ ਨੂੰ ਹੈ ਆਪਣੇ ਭਰਾਵਾਂ ਨੂੰ ਜੀ ਇਹ ਜਿਹੜੇ ਹੋ ਕੇ ਉੱਧਰੋਂ ਆਏ ਅਤੇ ਅਸੀਂ ਇਹਨਾਂ ਦੀ ਅੱਗੋਂ ਹੈਲਪ ਕਰੀਏ ਚੰਗੀ ਹੈਲਪ ਬਿਲਕੁਲ ਜੀ ਇਹੀ ਤਾਂ ਇਨਸਾਨੀ ਦੀ ਸਭ ਤੋਂ ਵੱਡੀ ਮਿਸਾਲ ਹੈ ਕਿ ਇਨਸਾਨਾਂ ਦਾ ਖਿਆਲ ਰੱਖਿਆ ਜਾਏ ਵਧੀਆ ਗੱਲ ਹੈ ਜੀ ਬਹੁਤ ਸ਼ੁਕਰੀਆ ਬਾਬਾ ਜੀ ਅੱਛਾ ਬਾਬਾ ਜੀ ਇੱਕ ਸਵਾਲ ਅਸੀਂ ਕਰਦੇ ਹਾਂ ਉਹ ਵਕਤ ਚੰਗਾ ਸੀ ਇਹ ਵਕਤ ਚੰਗਾ ਮੇਰੇ ਖਿਆਲ 'ਚ ਉਹ ਵਕਤ ਚੰਗਾ ਕਿਸ ਲਿਹਾਜ਼ ਨਾਲ ਉਹ ਵਕਤ ਚੰਗਾ ਸੀ ਇਸ ਲਿਹਾਜ਼ ਨਾਲ ਇੱਕ ਦੂਜੇ ਦੀ ਦੀਪ ਸ਼ਰੀਦ ਹੈ ਸੀ ਇੱਕ ਦੂਜੇ ਦੀ ਦੀਪ ਸ਼ਨੀਦ ਹੈ ਸੀ ਵੀ ਇਹ ਫਲਾਣਾ ਅਤੇ ਇਹਦੀ ਇੱਜ਼ਤ ਕਰਨੀ ਚਾਹੀਦੀ ਹੁਣ ਇੱਜ਼ਤ ਇੱਜ਼ਤ ਕੋਈ ਯਾਨੀ ਕਿ ਉਹ ਤੜਪ ਰਹੀ ਹੁਣ ਉਹ ਮੁਹੱਬਤ ਨਹੀਂ ਰਹੀ ਜੋ ਪਹਿਲਾਂ ਸੀ ਵਕਤ ਤੇ ਇੱਕ ਜੈਸਾ ਹੀ ਹੁੰਦਾ ਇਨਸਾਨ ਬਦਲਦੇ ਨੇ ਇਨਸਾਨ ਬਦਲ ਜਾਂਦੇ ਲੇਕਿਨ ਉਹ ਇਨਸਾਨ ਸੱਚੇ ਜੁਦਾ ਆ ਭੈਣ ਜਦੋਂ ਆਇਆ ਨਾ ਮੁਰਗੀ ਆ ਗਈ ਖਾਦ ਆ ਗਈ ਅਸੀਂ ਖਾਦ ਨਹੀਂ ਪਾਈ ਉਹਨਾਂ ਜ਼ਮਾਨਿਆਂ ਦੇ ਵਿੱਚ ਹੁਣ ਤਾਂ ਤਸੀਰ ਹੀ ਖਤਮ ਹੁੰਦੀ ਜਾਣ ਡੀ ਇਹ ਲੋਕਾਂ ਦੇ ਦਿਲਾਂ ਗ੍ਰਹਿ ਕੱਖ ਨਹੀਂ ਗਿਆ ਇੱਕ ਦੂਜੇ ਨੂੰ ਮਾਰੂ ਫਿਰਦੇ ਨੇ ਇੱਕ ਦੂਜੇ ਦਾ ਸਲੂਕ ਕਿਉਂ ਨਹੀਂ ਫਿਰ ਕੋਈ ਨਹੀਂ ਉਦੋਂ ਉਹ ਜ਼ਮਾਨੇ ਦੇ ਵਿੱਚ ਜੀ ਜੀ 47 ਤੋਂ ਬਾਅਦ ਅੰਦਰ ਬੈਠੇ ਨੇ ਉਹ ਚੱਲਦੇ ਆ ਗੱਪਾਂ ਮਾਰਦੇ ਹੈ ਹੁਣ ਇੱਕ ਦੂਜਾ ਇੱਕ ਕੋਲ ਕੋਲ ਨਹੀਂ ਪੈਂਦਾ ਇੱਕ ਹੁਕਾ ਤੇ 10,000 ਪੀਣ ਵਾਲੇ ਹੁਣ ਤੇ ਫਿਰ ਜਿਹਦੀ ਉਹ ਜ਼ਮਾਨੇ 'ਚ ਉਹ ਫਲਾਣੇ ਦੀ ਧੀ ਗਈ ਆ ਫਲਾਣੇ ਦੀ ਬੀਬੀ ਆ ਉਹਦੇ ਮਰੀਦ ਮਰੀਦ ਹੁੰਦੇ ਹੁਣ ਜਿਹਦੀ ਧੀ ਉਹਦੀ ਧੀ ਹੈ ਜਿਹਦੀ ਭੈਣ ਉਹਦੀ ਭੈਣ ਹੈ ਦੂਜਾ ਕੋਈ ਨਹੀਂ ਦਾਦਾ ਜੀ ਹਜ਼ਾਰ ਖਤਮ ਹੁੰਦੇ ਜਾਣ ਡੇ ਹਜ਼ਾਰ ਖਤਮ ਹੁੰਦੇ ਜਾਣ ਡੇ ਇਹ ਤਾਂ ਮੇਰੀ ਭੈਣ ਜਾਣ ਦੇ ਇੱਥੇ ਆਪ ਤੱਕਣ ਦੇ ਕਿਆ ਬਾਤ ਬਸ ਨਾ ਉਹ ਖਤਮ ਹੋ ਗਏ ਇਨਸਾਨੀ ਮੁਹੱਬਤ ਅੱਛਾ ਬਾਬਾ ਜੀ ਤੁਹਾਡਾ ਪ੍ਰੋਗਰਾਮ ਨੂੰ ਉਮੀਦ ਹੈ ਕਿ ਉਹ ਬਾਬਾ ਗੁਰਮੁਖ ਸਰਦਾਰ ਜਿਹੜੇ ਉਹਨਾਂ ਦੀ ਨਸਲ ਜੀ ਕੋਲ ਸੁਣੇਗਾ ਅਗਰ ਉਹਨਾਂ ਨੂੰ ਸੁਣ ਕੇ ਸਾਡਾ ਰਾਬਤਾ ਕੀਤਾ ਉਹ ਤੁਹਾਡੇ ਕੋਲ ਆਉਣਾ ਚਾਹੁਣ ਉੱਥੇ ਤੁਹਾਨੂੰ ਮਿਲਣ ਅਤੇ ਉਹਨਾਂ ਦੀ ਆਓ ਭਗਤ ਕਰੋਗੇ ਗੱਲ ਸੁਣੋ ਜੀ ਉਹ ਜੇ ਅਗਰ ਆਉਣ ਤੇ ਓਏ ਹੋਏ ਆਇਆ ਕੋਈ ਨਹੀਂ ਵੇਖੋ ਜੀ ਜੀ ਕਿਉਂ ਦੇ ਸਿੱਖ ਗਏ ਨੇ ਨਾ ਕੋਈ ਨਹੀਂ ਆਇਆ ਅਗਰ ਜਾਣ ਵੀ ਉਹ ਮੈਂ ਉਹਨਾਂ ਨੂੰ ਨਹੀਂ ਜਾਣਦਾ ਉਹ ਮੈਨੂੰ ਨਹੀਂ ਜਾਣਦਾ ਹਾਂਜੀ ਸਾਰੀ ਬਾਤ ਹੈ ਲੇਕਿਨ ਜਿਹੜੀ ਤੁਸੀਂ ਉਹਨਾਂ ਦਾ ਜ਼ਿਕਰ ਕੀਤਾ ਨਾ ਉਹਨਾਂ ਦੀ ਨਸਲ ਦਾ ਉਹਨਾਂ ਤਾਂ ਨਹੀਂ ਤੁਹਾਨੂੰ ਵੇਖਿਆ ਉਹਨਾਂ ਮੈਨੂੰ ਨਹੀਂ ਵੇਖਿਆ ਮੈਂ ਉਹਨਾਂ ਨੂੰ ਹਾਂ ਸਿਰਫ ਮੈਂ ਆਪਣੇ ਪਿਓ ਦੀ ਗੱਲ ਸੁਣੀ ਜੀ ਜੀ ਉਹ ਕਰਨਾ ਬੜੀ ਅੱਛੀ ਗੱਲ ਹੈ ਜੀ ਹਾਂ ਨਹੀਂ ਮੈਂ ਕਹਿ ਰਿਹਾ ਅਗਰ ਉਹ ਆਉਂਦੇ ਨੇ ਤਾਂ ਉਹਨਾਂ ਦੀ ਚਾਹਤ ਕਰੋਗੇ ਤੁਸੀਂ ਉਹ ਚਾਹਤ ਤਾਂ ਕਰਨੀ ਪੈਂਦੀ ਹੈ ਉਹ ਚਾਹੁੰਦੇ ਸੀ ਪਿੰਡ ਦਾ ਹੈ ਉਹ ਜੱਟ ਜਾਤੇ ਬਾਜਵਾ ਹੈ ਕਿਆ ਬਾਤ ਹੈ ਕਦਰ ਤਾਂ ਕਰਨੀ ਪੈਂਦੀ ਹੈ ਤੇ ਜਦ ਕੋਈ ਵੀ ਪ੍ਰਾਹੁਣਾ ਆ ਜਾਏ ਤੇ ਕਦਰ ਕਰਨੀ ਚਾਹੀਦੀ ਕਰਨੀ ਪੈਂਦੀ ਹੈ ਲੋਕਾਂ ਦੀ ਪਹਿਚਾਣ ਹੈ ਮਹਿਮਾਨ ਦੀ ਕਦਰ ਕਰਨਾ ਹਰ ਮੁਸਲਮਾਨ ਦਾ ਸੇਵਾ ਹੈ ਜੀ ਜੀ ਕਦਰ ਕਰੇ ਹਰ ਬੰਦੇ ਦੀ ਕਦਰ ਕਰੇ ਬਿਲਕੁਲ ਜੀ ਇਹ ਅਮਨ ਦਾ ਦਰਸ ਹੈ ਮੁਸਲਮਾਨ ਅਮਨ ਦਾ ਦਰਸ ਹੈ ਬਿਲਕੁਲ ਜਿੰਨਾ ਜਿੰਨੀ ਪਛੜੀ ਆ ਉਹਨਾਂ ਉਹਦੀ ਖਿਦਮਤ ਕਰੇ ਜੀ ਜੀ ਉਹ ਪ੍ਰਾਹੁਣਾ ਚਲਾ ਜਾਂਦਾ ਅਤੇ ਜਿੰਨੀ ਕੁ ਉਹਦੀ ਪਸਲੀ ਆ ਉਹਦੀ ਖਿਦਮਤ ਕਰੇ ਇਹ ਨਾ ਕਿ ਮੈਂ ਕਿੱਧਰ ਆ ਗਿਆ ਉਹਦੇ ਉਹਦੇ ਕਿਸਮਤ ਦੇ ਵਿੱਚ ਅੱਲਾ ਪਾਕ ਦੇ ਚੌਕੀ ਨਿਕਲਿਆ ਉਹਨੂੰ ਮਿਲਦਾ ਮਿਲਦਾ ਅਤੇ ਬਾਹਰ ਸੂਰਜ ਮਿਲਣਾ ਉਹ ਇਹ ਬੰਦੇ ਦਾ ਤਾਂ ਐਵੇਂ ਇਹ ਵੀ ਇਹ ਕੁਛ ਨਹੀਂ ਹੈ ਉਹਦਾ ਹੀ ਹੈ ਸਭ ਕੁਛ ਅੱਲਾ ਪਾਕ ਦਾ ਤਵੱਕਲ ਅਲੱਲਾ ਅੱਲਾ ਤੇ ਪੂਰਾ ਯਕੀਨ ਕਰਨਾ ਚਾਹੀਦਾ ਪੂਰਾ ਭਰੋਸਾ ਕਰਨਾ ਚਾਹੀਦਾ ਲਾ ਕਲ ਜਾ ਕਮ ਰਸੂਲ ਅੱਲਾ ਕੋ ਸੇ ਕਮ ਅਜ਼ੀਜ਼ ਅਲੈਕੁਮ ਬਿਲ ਮੂਮਿਨੀਨ ਅਰੋ ਉਪਰ ਰਹੀਮ ਫਾਇਨ ਤਵੱਲੋ ਵਕੁਲ ਅਸਬੀ ਅੱਲਾ ਲਾ ਇਲਾਹ ਇਲਾ ਅੱਲਾ ਅਲੈ ਤਵੱਕਲ ਤੋ ਰੱਬ ਅਲ ਅਰਸ਼ ਅਲ ਅਜ਼ੀਜ਼ ਬੇਸ਼ੱਕ ਸ਼ੇ ਕਮਾਲ ਬੇਸ਼ੱਕ ਉਸੇ ਵਿੱਚ ਇਹ ਵੇ ਸਭ ਕੁਛ ਹੋ ਰਿਹਾ ਹੈ ਉਹ ਸਭ ਕੁਛ ਕਰ ਸਕਦਾ ਹਾਂ ਬੇਸ਼ੱਕ ਜੀ ਇਨਸਾਨ ਨੂੰ ਇਨਸਾਨ ਨਾਲ ਕੰਮ ਕਰਨੇ ਚਾਹੀਦੇ ਨੇ ਜੀ ਉਹ ਕੁਦਰਤ ਇਨਸਾਨ ਦੀ ਤਰਫ ਫਿਰ ਜੋ ਮਾਇਲ ਹੁੰਦੀ ਬਿਲਕੁਲ ਜੀ ਪਿਆਰ ਮੁਹੱਬਤ ਕਿਉਂਕਿ ਸਾਡੇ ਨਬੀ ਪਾਕ ਨੇ ਸੱਲੱਲਾਹੁ ਅਲੈਹਿ ਪਿਆਰ ਕੀਤਾ
ਮੁਹੱਬਤ ਕੀਤੀ ਹੈ। ਅਮਨ ਦਾ ਦਰਸ ਹੀ ਤਾਲਬ ਹੋ ਰਿਹਾ, ਦੀਨ ਨੂੰ ਫੈਲਾ ਦਿੱਤਾ, ਅੱਲਾਹ ਪਾਕ ਦਾ ਨਾਂ ਜ਼ਾਹਿਰ ਕਰ ਦਿੱਤਾ। ਨਬੀ ਪਾਕ ਨੇ ਆਪਣੇ ਨਵਾਸੇ ਕਹਾ ਕਿ ਆਪਣੇ ਹਰ ਚੀਜ਼ ਗਵਾ ਕੇ ਅਤੇ ਅੱਲਾਹ ਪਾਕ ਦਾ ਨਾਂ ਜ਼ਾਹਿਰ ਪਿਆ ਅੱਲਾਹ ਹੈ। ਪਹਿਲਾਂ ਲੋਕ ਜਾਣਦੇ ਹੀ ਨਹੀਂ ਸਰ ਪਿਆ ਅੱਲਾਹ ਹੈ। ਬਿਲਕੁਲ ਮਾਸ਼ਾਅੱਲਾ ਬਜ਼ੁਰਗੋ, ਤੁਸੀਂ ਬੜੀਆਂ ਅੱਛੀਆਂ ਗੱਲਾਂ ਕੀਤੀਆਂ, ਲੇਕਿਨ ਜਿਹੜੀਆਂ ਤੁਹਾਡੀਆਂ ਗੱਲਾਂ ਨੇ ਸਾਡੀ ਹੈ ਜਿਹੜੀ ਨੌਜਵਾਨ ਨਸਲ ਹੈ ਉਹਨਾਂ ਵਾਸਤੇ ਇੱਕ ਮੈਂ ਖਾਸ ਪੈਗਾਮ ਦਿਆਂਗਾ। ਅੱਲਾਹ ਤਾਲਾ ਖੁਦ ਫਰਮਾਉਂਦਾ, ਤੁਸੀਂ ਮੇਰੀ ਮਖਲੂਕ ਨਾਲ ਜਿਸ ਤਰ੍ਹਾਂ ਦਾ ਸਲੂਕ ਕਰੋਗੇ ਮੈਂ ਤੁਹਾਡਾ ਉਸ ਤਰ੍ਹਾਂ ਦਾ ਸਲੂਕ ਕਰਾਂਗਾ। ਅਗਰ ਤੁਸੀਂ ਚੰਗਾ ਕਰੋਗੇ ਤੁਹਾਡੇ ਨਾਲ ਵੀ ਚੰਗਾ ਸਲੂਕ ਕਰਾਂਗਾ, ਅਗਰ ਨਹੀਂ ਕਰੋਗੇ ਤਾਂ ਤੁਹਾਡੇ ਨਾਲ ਵੀ ਉਹੀ ਤਰੀਕਾ ਇਖਤਿਆਰ ਤੁਸੀਂ ਲੋਕਾਂ ਨਾਲ ਕਰਦੇ ਰਹੋਗੇ। ਸਭ ਤੋਂ ਵੱਡਾ ਦਰਸ ਇਨਸਾਨੀਅਤ ਦੀ ਮੁਹੱਬਤ ਹੈ। ਬਹੁਤ ਸ਼ੁਕਰੀਆ ਬਾਬਾ ਜੀ, ਤੁਸੀਂ ਆਪਣਾ ਕੀਮਤੀ ਵਕਤ ਸਾਨੂੰ ਦਿੱਤਾ। ਅੱਲਾਹ ਤਾਲਾ ਤੁਹਾਨੂੰ ਹਯਾਤੀ ਦੇ, ਤੰਦਰੁਸਤੀ ਦੇ ਅਤੇ ਸਦਾ ਹੱਸਦੇ ਰਹੋ ਅਤੇ ਵੱਸਦੇ ਰਹੋ। ਅੱਲਾਹ ਤਾਲਾ ਤੁਹਾਨੂੰ ਤਮਾਮ ਮੁਸ਼ਕਲਾਂ ਤੋਂ ਬਚਾਏ। ਬਹੁਤ ਸ਼ੁਕਰੀਆ ਜੀ, ਅਸਲਾਮ ਅਲੈਕੁਮ। ਵਾਲੇਕੁਮ ਸਲਾਮ।